जी दोस्तों, रेडियो चैन परदेसी तुसी सुन रहे हो। चैन परदेसी रेडियो ते गगनदीप एक बार फिर तो हाजिर है प्रोग्राम लेके जिस दा नाम है दीप लाइव शो। कहंदे ने कि इंसान नूं इंसान तो दूर करन वाली पहली चीज है जुबान, ते दूजी चीज है पैसा। ए दोनों कंट्रोल दे विच ना होण ना फिर तुहाडे रिश्ते, तुहाडे दोस्त मित्र, घर दे परिवार वाले दोनों तुहाडे तो दूर हो जांदे ने, क्योंकि पैसा जिहड़ा है उहनूं भी संभालण दे लई दिल दिमाग होना चाहीदा। जे तुहाडे कोल वाधू पैसा आ जांदा, दिमाग कंट्रोल च नहीं रहिंदा, ते फिर पैसा अपनी मर्जी करदा, ते फिर पैसा जिन्हों जी करदा उहनूं कोले रखदा, जिन्हों जी नहीं करदा उहनूं दूर भजा दिंदा। ते कई बार तां पैसे दा नशा दिमाग ते इन्ना चढ़ जांदा, इंसान जिहड़ा चंगे माड़े दे विच फर्क भी नहीं कर पाउंदा। और इसे तरीके दे नाल जुबान हुंदी है, जे कंट्रोल दे विच ना रहे पता ही नहीं है किहड़े राहां नूं अख्तियार कर लैंदी है, ते सानूं किधर नूं लै जांदी है। सो इस करके जुबान ते कंट्रोल, पैसा जे कोले आ जाए तां दिमाग दे कंट्रोल बहुत जरूरी है। जे ए दोनों चीजां तुसीं कर लिया ना, फिर जिंदगी दा कोई भी रिश्ता तुहाडे तों दूर नहीं जाऊगा, सारे रिश्ते हमेशा तुहाडे नाल रहणगे। सो ए कंट्रोल जे नहीं आउंदा ते सिख लैणा चाहीदा। उम्मीद है तुहानूं अज दा विचार चंगा लग्गिया होगा। सो वधदे हां जी प्रोग्राम दे अगले सिलसिले दे वल। देखते हैं फिर अज प्रोग्राम दे विच की खास है तुहाडे सारयां दे वास्ते। प्रोग्राम दे विच असीं विचारां दी सांझ पावांगे, गल्लां बातां करांगे बहुत सारियां, ते विशा बड़ा इंटरेस्टिंग चा लैके आए हैं, क्योंकि जिंदगी च ना हमेशा साडे तों कदे ना कदे कोई ना कोई चीज जरूर टुटदी है, ते कई बार चीजां अजिहियां टुट जांदियां ने जिन्हां दा सारी जिंदगी मलाल जिहड़ा साडे नाल चलदा, फिर सानूं अफसोस भी हुंदा वी हाए काश मैं ध्यान रख्या हुंदा या मैं अपने आप नूं संभालिया हुंदा, ना इह चीज टुटदी, पर उह टुट जांदी है, पर जिंदगी भर साडे दिमाग दे किसे ना किसे कोने च अड़ जांदी है। सो अज दे इस मंच ते ना उन्हां ही टुटियां होईयां कीमती चीजां या फिर टुटियां होईयां चीजां जिहड़ियां तुहाडे दिल दे करीब हुंदियां ने, जिहड़ियां तुहानूं बड़ियां चंगियां लगदियां ने, उन्हां दी गल करांगे, ते नाल नाल अज फिर तुहाडियां यादां च या गलियां दे विच असीं चक्कर लाउणे ने, वेखणे आ वी किहड़ियां किहड़ियां टुटियां होईयां चीजां तुसीं अपने दिल दिमाग दे अंदर संभाल के रखियां ने। इस वेले साडे नाल प्रोग्राम च दो स्रोते जिहड़े जुड़ गए ने। सो बिल्कुल जी, सब तो पहला ते साडे नाल जिहड़े जुड़े आ सुरजीत औलख जी, उस तो बाद हरजिंदर शिंदा जी, जिन्हां दे नाल आपां सांझ बनावांगे। सो अज साडे स्रोते जिहड़े उन्हां नूं इंतजार ज्यादा नहीं करवाउंदे, ते मैसेज दे जरिए भी बहुत सारे स्रोते ने जी जिहड़े प्रोग्राम दे विच आ गए ने। विक्रम जी आस्ट्रेलिया तो प्रोग्राम दे नाल, मनजीत जी इटली तो बड़े दिनों बाद, मनजीत जी अज तुहाडा मैसेज दिखाई दिता बड़ा वधिया लग्या, ते भीम सैन जी, रशपाल जी लंडन तो प्रोग्राम दे नाल जुड़ गए ने, हरजिंदर शिंदा जी कॉल दे जरिए, मैसेज दे जरिए, पिंड भिंडरकरां वाले भी आ गए ने जी प्रोग्राम दे विच, जसविंदर जी विनीपेग तो आ गए ने, रामजीत खंगूड़ा जी भी जुड़ गए ने, राम सिंह फुलोबिठी तो प्रोग्राम दे नाल, अवतार जी, दविंदर कौर धालीवाल कैलीफोर्निया अमेरिका तो हमेशा प्रोग्राम दे नाल जुड़दे अज भी जुड़ गए ने, जरनैल सिंह जी दुबई तो हमेशा सांझ बनाउंदे ने, तारा चंद जी रायपुर तो, एकत्र सिंह जी भी इन्हां दे नाल हुंदे ने, इंदर जी थाईलैंड बैंकाक तो, राकेश जी पर्थ आस्ट्रेलिया तो इस मंच ते साडे नाल चल पे ने, शगुफ्ता जी पटियाला तो बड़े दिनों बाद तुहाडा मैसेज भी अज सानूं दिखाई देता बड़ा वधिया लग्या। ते लो जी हुण ज्यादा गल्लां नहीं करदे, बाकी दे मैसेज आपां नाल नाल तुहाडे शामिल करदे रहांगे, मैसेजेस दे विच की है उहदी भी सांझ पावांगे। हुण ते सिर्फ आपां इक नाम दी हाजरी लगवाई है ना, ਉਹ ਵੀ ਅੱਧੇ ਸਰੋਤਿਆਂ ਦੀ, ਬਾਕੀ ਵੀ ਲਵਾਵਾਂਗੇ, ਪਰ ਪਹਿਲਾਂ ਚਲਦੇ ਆ ਸਾਡੇ ਪਹਿਲੇ ਸਰੋਤੇ ਵੱਲ, ਜੋ ਸੁਰਜੀਤ ਸਿੰਘ ਔਲਖ ਨੇ, ਔਰ ਦੂਸਰੇ ਨੇ ਹਰਜਿੰਦਰ ਜੀ। ਹਰਜਿੰਦਰ ਜੀ ਤੁਹਾਡੇ ਵੱਲ ਬਹੁਤ ਜਲਦ ਆਉਂਦੇ ਆ, ਤੇ ਸਵਾਗਤ ਸੁਰਜੀਤ ਸਿੰਘ ਔਲਖ ਜੀ ਪ੍ਰੋਗਰਾਮ ਚ। ਹੈਲੋ, ਹਾਂਜੀ ਬਹੁਤ ਬਹੁਤ ਸਵਾਗਤ, ਸਤਿ ਸ੍ਰੀ ਅਕਾਲ ਗਗਨਪ੍ਰੀਤ ਜੀ। ਜੀ ਸਤਿ ਸ੍ਰੀ ਅਕਾਲ, ਤੇ ਸੁਰਜੀਤ ਜੀ ਅੱਜ ਅਸੀਂ ਪ੍ਰੋਗਰਾਮ ਚ ਨਾ ਟੁੱਟੀਆਂ ਚੀਜ਼ਾਂ ਦੀਆਂ ਗੱਲਾਂ ਕਰ ਰਹੇ ਹਾਂ। ਕਦੇ ਜ਼ਿੰਦਗੀ ਚ ਕੋਈ ਕੀਮਤੀ ਜੀ ਚੀਜ਼ ਹੱਥੋਂ ਟੁੱਟੀ ਹੋਵੇ ਤੇ ਦਿਲ ਦਿਮਾਗ ਦੇ ਕੋਨੇ ਚ ਉਹਦੇ ਟੋਟੇ ਸੰਭਾਲ ਕੇ ਰੱਖੇ ਹੋਣ, ਹੈ ਕੋਈ ਅਜਿਹੀ ਚੀਜ਼? ਹਾਂਜੀ, ਇੱਕ ਮਿੰਟ ਵਿਸ਼ੇ ਵੱਲ ਆਉਣੀ ਆ ਭੈਣ ਜੀ, ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸੁਰਜੀਤ ਸਿੰਘ ਔਲਖ ਰਾਮਿਆਣਾ ਵੱਲੋਂ ਸਾਰੇ ਹੀ ਰੇਡੀਓ ਚੰਨ ਪਰਦੇਸੀ ਦੇ ਸਰੋਤਿਆਂ ਨੂੰ, ਅਨਾਊਂਸਰ ਸਹਿਬਾਨ ਗਗਨ ਭੈਣ ਜੀ ਨੂੰ, ਤੇ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਾਲ ਨਾਲ ਸਵਾਗਤ ਪ੍ਰੋਗਰਾਮ ਚ। ਹਾਂਜੀ, ਤੇ ਵਿਸ਼ਾ ਬਹੁਤ ਤੁਸੀਂ ਇੰਟੈਲੀਜੈਂਟ ਰੱਖਿਆ ਭੈਣ ਜੀ, ਮੇਰੇ ਮਨ ਨੂੰ ਛੋ ਗਿਆ ਵਿਸ਼ਾ ਵੀ ਕਿਸੇ ਜ਼ਿੰਦਗੀ ਦੇ ਵਿੱਚ ਅਜਿਹੀਆਂ ਚੀਜ਼ਾਂ ਆਪਣੇ ਕੋਲ ਹੁੰਦੀਆਂ ਨੇ ਜੋ ਕਿਸੇ ਮੁਕਾਮ ਤੇ ਆ ਕੇ ਟੁੱਟ ਜਾਂਦੀਆਂ ਨੇ, ਫਿਰ ਸਾਨੂੰ ਉਹਨਾਂ ਦਾ ਬਹੁਤ ਦੁੱਖ ਹੁੰਦਾ ਜਾਂ ਅਸੀਂ ਮਹਿਸੂਸ ਕਰਦੇ ਰਹਿੰਦੇ ਹਾਂ ਸਾਰੀ ਜ਼ਿੰਦਗੀ ਉਹਨਾਂ ਚੀਜ਼ਾਂ ਨੂੰ, ਤੇ ਬਹੁਤ ਵਿਸ਼ਾ ਪਿਆਰਾ ਰੱਖਿਆ ਭੈਣ ਜੀ ਤੁਸੀਂ, ਧੰਨਵਾਦ ਜੀ ਇਸ ਲਈ, ਸ਼ੁਕਰੀਆ ਜੀ। ਜੀ ਮੇਰੀ ਮੈਰਿਜ ਸੀਗੀ ਜੀ 2008 ਦੇ ਵਿੱਚ, ਸ਼੍ਰੀਮਤੀ ਰਾਜਵੀਰ ਕੌਰ ਜੀ ਮੇਰੇ ਵਾਈਫ ਨੇ, ਤੇ 2008 ਦੇ ਵਿੱਚ ਮੈਰਿਜ ਹੋਈ। ਮੈਰਿਜ ਤੋਂ ਬਾਅਦ ਜਦੋਂ ਮਤਲਬ ਇੱਕ ਦਿਨ ਤੁਸੀਂ ਵਿਸ਼ਾ ਰੱਖਿਆ ਸੀ ਦਾਜ ਬਾਰੇ, ਉਸ ਦੇ ਮੁਤਾਲਕ ਇੱਕ ਨਾ ਟਾਈਮ ਪੀਸ ਲੈ ਕੇ ਆਈ ਸੀ ਮੇਰੀ ਵਾਈਫ ਜੀ। ਅੱਛਾ, ਹਾਂਜੀ ਟਾਈਮ ਪੀਸ ਲੈ ਕੇ ਆਈ ਸੀ, ਉਹ ਟਾਈਮ ਪੀਸ ਇਸ ਤਰ੍ਹਾਂ ਦਾ ਸੀ ਭੈਣ ਜੀ ਵੀ ਜੇ 1 ਵਜਦਾ ਸੀ ਉਹ 1 ਘੰਟੀ ਮਾਰਦਾ ਸੀ, 2 ਵਜੇ 2 ਘੰਟੀਆਂ ਮਾਰਦਾ ਸੀ, ਜਿੰਨੇ ਵਜਦੇ ਸੀ 11 ਵਜੇ 11 ਘੰਟੀਆਂ, 12 ਵਜੇ 12 ਘੰਟੀਆਂ। ਅੱਛਾ,
उस टाइम ती इसकी खासियत हनेरे दे विच जे बत्ती बुझी भी आ बंद भी आनेरे दे विच जदों घंटियां वजदियां सी सानू उदों टाइम फीलिंग हो जांदी सी भी इन्ने वज गए हुण। हां जी, घंटे बाद घंटी वजदी सी, असी दीवार ते ओ लटकाता जी टाइम पीस नू मेख दे नाल मतलब बन के, ते जदों उसदे पिछे सराख हुंदा उहनू मेख दे विच पाया दीवार नाल लटकाता, बहुत वधिया टाइम पीस साडा फेवरेट सीगा जी ओह। ते एक दिन रात नू की होया, 12-1 बजे कुदरती चाणक खड़ाक होया जी। अच्छा, बत्ती बंद सी ते खड़ाक होया, जदों असी बत्ती जगा के देखिया ते सारा टाइम पीस ओह थले डिग के ते चकना चूर होया पिया जी, मतलब शीशा कच दा लग फिरे, सुई लग फिरे, ओदी घंटी लग फिरे। हांजी, ते ओ जदों असी देखिया उथो किरली भजी जी, ओ किरली वजी ओदे विच आके टाइम पीस दे। ओहो, मतलब किरली जिहड़ी घर बनाउण नू फिरदी सी टाइम पीस दे विच। हां जी, ते ओ किरली वजी जदों टाइम पीस दे विच ओ मेख तो निकल के टाइम पीस थले फर्श ते डिग पिया, चकना चूर हो गया जी। बस फिर पुछो ही ना भैन जी, टाइम पीस नी चकना चूर होया, मेरी वाइफ दा ते मेरा दिल चकना चूर हो गया जी। अच्छा, मेरे दसो किन्ने क दिन अफसोस रहा, रोटी किन्ने क दिन चंगी नी लगी? असि भैन जी बहुत दिन महसूस करदे रहे, जदों रात नूं सौणा करना उदों सानू फीलिंग होया करे भी हुण टाइम पीस ने घंटी मारनी सी, आपां नूं टाइम दा पता लगना सी, इन्ना हो गया। ते काफी रातां मतलब सानू फीलिंग हुंदी रही ओ टाइम पीस दी। बिलकुल, दुख भी बहुत सारियां चीजां, दुख भी बहुत होया जी ओ टाइम पीस टुटण दा। हां बिलकुल, बहुत सारियां चीजां ने जिहड़ियां साडी रूह दे नाल जुड़ जांदियां ने, साडियां फीलिंग साडे अहसास जुड़े हुंदे ने, ते जदों ओह चीजां टुट जांदियां ने ते वाकई दिल बहुत दुखी हुंदा। बहुत वधिया लग्या कि तुसीं अपने दास दे विच आया होया टाइम पीस ओहदी बहुत सोहणे तरीके नाल कहानी दिल दिमाग दे विच सहेज के रखी हुई है कि जदों ओह टुट्टिया ते किहो जिहा महसूस होया, किवें अज वी ओहदियां घंटियां तुहाडे दिमाग दे विच वजदियां ने। सो बहुत वधिया लग्या। हांजी, ਦਾਜ ਭੈਣ ਜੀ ਦਾਜ ਦੇ ਵਿਚ ਨੀ, ਉਹ ਗਿਫਟ ਦੇ ਰੂਪ ਵਿਚ ਆਇਆ ਹੋਇਆ ਸੀਗਾ, ਫਰੈਂਡਸ ਨੇ ਦਿੱਤਾ ਸੀ ਮੇਰੀ ਵਾਈਫ ਦੀਆਂ ਨੇ ਜੀ। ਉਸ ਟਾਈਮ ਪੀਸ ਦੇ ਟੁੱਟਣ ਦੀਆਂ ਯਾਦਾਂ ਅੱਜ ਤੱਕ ਵੀ ਸਾਡੇ ਮਨ ਦੇ ਵਿਚ ਸਮਾਈਆਂ ਹੋਈਆਂ ਜੀ। ਬਿਲਕੁਲ, ਔਰ ਮੈਨੂੰ ਯਕੀਨ ਹੈ ਕਿ ਰਹਿੰਦੀ ਦੁਨੀਆਂ ਤੱਕ ਇਹ ਸਮਾਈਆਂ ਰਹਿਣਗੀਆਂ। ਸੁਜੀਤ ਜੀ, ਬਹੁਤ ਵਧੀਆ ਲੱਗਿਆ ਤੁਸੀਂ ਇਸ ਮੰਚ ਤੇ ਆਏ, ਪ੍ਰੋਗਰਾਮ ਦੇ ਨਾਲ ਸਾਂਝ ਬਣਾਈ ਵਿਚਾਰਾਂ ਦੀ, ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਚੱਲਦੇ ਹਾਂ ਜੀ ਹਰਜਿੰਦਰ ਛਿੰਦਾ ਜੀ ਵੱਲ, ਜੋ ਪੱਤੀ ਸੁੱਖੂ ਨਥਾਣਾ ਤੇ ਸਾਡੇ ਨਾਲ ਇਸ ਮੰਚ ਤੇ ਜੁੜ ਗਏ ਨੇ ਤੇ ਲੈ ਕੇ ਆ ਗਏ ਨੇ ਜੀ ਆਪਣੀਆਂ ਯਾਦਾਂ, ਟੁੱਟੀਆਂ ਹੋਈਆਂ ਚੀਜ਼ਾਂ ਦੇ ਨਾਲ ਜੁੜੀਆਂ, ਜਿਹੜੀਆਂ ਚੀਜ਼ਾਂ ਤੇ ਟੁੱਟ ਚੁੱਕੀਆਂ ਨੇ ਪਰ ਸਾਡੇ ਦਿਲ ਦਿਮਾਗ ਦੇ ਵਿਚ ਅੱਜ ਵੀ ਅਸੀਂ ਉਹ ਸਹੇਜ ਕੇ ਰੱਖੀਆਂ ਹੋਈਆਂ ਨੇ। ਚੱਲਦੇ ਹਾਂ ਹਰਜਿੰਦਰ ਜੀ ਵੱਲ। ਸੋ ਸਵਾਗਤ ਹਰਜਿੰਦਰ ਜੀ ਪ੍ਰੋਗਰਾਮ ਚ। ਸਤਿ ਸ੍ਰੀ ਅਕਾਲ ਮਨਮ ਜੀ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਪ੍ਰੋਗਰਾਮ ਚ। ਹਰਜਿੰਦਰ ਜੀ, ਕਿਹੜੀ ਚੀਜ਼ ਟੁੱਟੀ ਹੋਈ ਅੱਜ ਵੀ ਯਾਦ ਹੈ, ਦਿਲ ਚੋਂ ਨਿਕਲਦੀ ਨਹੀਂ ਹੈ? ਨਹੀਂ, ਟੁੱਟਣ ਵਾਲੀ ਚੀਜ਼ ਤਾਂ ਬਸ ਇੱਕੋ ਹੀ ਸਾਂਭ ਕੇ ਰੱਖਣ ਵਾਲੀ ਹੈ ਜੀ, ਮੇਰੇ ਦਿਮਾਗ ਮੁਤਾਬਕ ਵੀ ਕਰ ਦੇਣਾ ਸਾਥ ਨਾ ਟੁੱਟੇ ਜੀ, ਹੋਰ ਚੀਜ਼ ਤਾਂ ਆਪਾਂ ਖਰੀਦ ਵੀ ਸਕਦੇ ਹਾਂ। ਵਾਹ, ਕਿਆ ਬਾਤ ਹੈ, ਇਹ ਤੇ ਵਾਕਈ ਗੱਲ ਤੁਹਾਡੀ ਸਹੀ ਹੈ ਕਿ ਘਰਦਿਆਂ ਦਾ ਸਾਥ, ਆਪਣੇ ਰਿਸ਼ਤਿਆਂ ਦਾ ਨਿਗਾਸ, ਮੋਹ ਪਿਆਰ, ਇਹਦੇ ਬਿਨਾਂ ਤੇ ਬੰਦਾ ਅਧੂਰਾ ਹੋ ਜਾਂਦਾ ਜਦੋਂ ਇਹ ਟੁੱਟ ਜਾਂਦਾ। ਬਿਲਕੁਲ, ਹਾਂਜੀ ਬਿਲਕੁਲ, ਬਸ ਇੱਕ ਮੈਂ ਮੈਸੇਜ ਭੇਜਿਆ ਸੀ ਉਹ ਪੜ੍ਹ ਦਿਓ ਤੁਸੀਂ, ਇੱਕ ਛੋਟਾ ਜਿਹਾ ਚੁਟਕਲਾ, ਬੜਾ ਟਾਈਮ ਲੈਣਾ ਨੀ। ਬਿਲਕੁਲ, ਆ ਜਾਓ ਫਿਰ। ਹਾਂਜੀ, ਤੇ ਇੱਕ ਨਾ ਆਦਮੀ ਦੀ ਮੰਗਣੀ ਹੋ ਜਾਂਦੀ ਹੈ ਜੀ, ਤੇ ਉਹ ਲੱਡੂ ਕਰਨ ਦਾ ਸਰਦਾ ਹੁੰਦਾ, ਆਪਦੇ ਰਿਸ਼ਤੇਦਾਰੀ ਚ ਇੱਕ ਭਰਜਾਈ ਲੱਗਦੀ ਹੁੰਦੀ, ਉਹਨਾਂ ਦੇ ਲੱਡੂ ਦੇਣ ਜਾਂਦਾ, ਅੱਧਾ ਲੱਡੂ ਦੇ ਦਿੰਦਾ, ਉਹ ਕਹਿੰਦੇ ਜੀ ਭਾਈ ਇਹ ਲੱਡੂ ਤਾਂ ਅੱਧਾ ਹੀ ਆ, ਕਹਿੰਦਾ ਜੀ ਮੇਰੀ ਮੰਗਣੀ ਵੀ ਅੱਧੀ ਅੱਧੀ ਹੋਈ ਆ, ਕਹਿੰਦਾ ਉਹ ਪੁੱਛਣਾ, ਤੇ ਕਹਿੰਦਾ ਕਿ ਵੀ ਕੁੜੀ ਵਾਲੇ ਨੀ ਮੰਨੇ, ਅਸੀਂ ਤਾਂ ਮੰਨ ਗਏ ਆ, ਇਸ ਕਰਕੇ ਬਹੁਤ ਵਧੀਆ ਲੱਗਿਆ ਤੁਹਾਡਾ ਚੁਟਕਲਾ। ਤੇ ਹਰਜਿੰਦਰ ਜੀ ਬਹੁਤ ਬਹੁਤ ਸ਼ੁਕਰੀਆ, ਮੈਸੇਜ ਸਾਡਾ ਜ਼ਰੂਰ ਬਹੁਤ ਜਲਦ ਤੁਹਾਡੇ ਤੱਕ ਪਹੁੰਚੇਗਾ। ਹਾਂਜੀ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਜੀ, ਇਹ ਸਨ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਕੇ ਗਏ ਹਰਜਿੰਦਰ ਜੀ ਤੰਨਾ ਜੀ, ਬੜੇ ਦਿਨਾਂ ਬਾਅਦ ਅੱਜ ਤੁਹਾਡੀ ਵੀ ਕਾਲ ਜਿਹੜੀ ਆ ਸਾਡੇ ਕੋਲ ਸ਼ੋਅ ਹੋ ਰਹੀ ਹੈ। ਬਿਲਕੁਲ ਜੀ, ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਵੀ ਸਾਂਝ ਬਣਾਵਾਂਗੇ, ਜਾਣਾਂਗੇ ਜੀ ਤੰਨਾ ਜੀ ਦੀ ਜ਼ਿੰਦਗੀ ਦੇ ਵਿੱਚ ਕਿਹੜੀ ਅਜਿਹੀ ਚੀਜ਼ ਹੈ ਜਿਹੜੀ ਟੁੱਟੀ ਹੈ, ਪਰ ਫਿਲਹਾਲ ਸਾਡੇ ਨਾਲ ਮੇਜਰ ਮਾਨ ਜਿਹੜੇ ਆ ਜੁੜ ਗਏ ਨੇ, ਉਹਨਾਂ ਦੇ ਵੱਲ ਚੱਲਦੇ ਆ, ਜਾਣਦੇ ਆ ਜੀ ਉਹ ਕਿਹੜੀ ਖਾਸ ਚੀਜ਼ ਜਿਹੜੀ ਆਪਣੇ ਨਾਲ ਲੈ ਕੇ ਪਹੁੰਚੇ ਨੇ, ਜਿਹੜੀ ਜ਼ਿੰਦਗੀ ਚ ਟੁੱਟੀ ਹੈ ਪਰ ਅੱਜ ਵੀ ਦਿਲ ਦਿਮਾਗ ਦੇ ਵਿੱਚ ਆਪਣਾ ਘਰ ਬਣਾ ਕੇ ਬੈਠੀ ਹੈ। ਸੋ ਸਵਾਗਤ ਮੇਜਰ ਮਾਨ ਪ੍ਰੋਗਰਾਮ ਚ। ਗਗਨ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਮੌਕਾ ਦੇਣ ਨੂੰ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਪਿਆਰ, ਸਤਿ ਸ੍ਰੀ ਅਕਾਲ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ, ਸਰੋਤਿਆਂ ਨੂੰ ਵੀ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਅੱਜ ਦਾ ਤੁਹਾਡਾ ਵਿਸ਼ਾ ਜੋ ਹੈ ਬਹੁਤ ਸੈਂਟੀਮੈਂਟਲ ਤੇ ਭਾਵਨਾਵਾਂ ਨਾਲ ਜੁੜਿਆ ਹੋਇਆ ਵਿਸ਼ਾ ਹੈ ਜੋ ਕਿ ਤਕਰੀਬਨ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇਹਦੀ ਕਾਫੀ ਏਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤੇ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਖਰੀਦਦੇ ਹਾਂ ਬਹੁਤ ਏਦਾਂ ਦੀਆਂ ਚੀਜ਼ਾਂ ਟੁੱਟ ਵੀ ਜਾਂਦੀਆਂ ਨੇ ਤੇ ਉਹ ਵੀ ਥੋੜਾ ਦੁੱਖ ਹੁੰਦਾ ਪਰ ਕੁਛ ਇੱਕ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜੋ ਤੁਹਾਡੀ ਜ਼ਿੰਦਗੀ ਨਾਲ ਬਹੁਤ ਹੀ ਅਹਿਮ ਤਰੀਕੇ ਨਾਲ ਜੁੜੀਆਂ ਹੁੰਦੀਆਂ ਨੇ ਮੈਂ ਉਹਨਾਂ ਦੇ ਵਿੱਚੋਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕਰੂੰਗਾ ਮੇਰੇ ਆਪਣੇ ਬਾਰੇ ਇਸ ਤਰ੍ਹਾਂ ਕਿ ਮੈਂ ਫੌਜ ਦੇ ਵਿੱਚ ਤਕਰੀਬਨ 32.5 ਸਾਲ ਨੌਕਰੀ ਕਰਕੇ ਆਇਆ ਸੀ ਮੇਰੇ ਰਿਟਾਇਰਮੈਂਟ ਤੋਂ ਬਾਅਦ ਮੇਰੇ ਕੁਛ ਇੱਕ ਏਦਾਂ ਦੀਆਂ ਚੀਜ਼ਾਂ ਮਤਲਬ ਲਾ ਲਓ ਕਿ ਜਿਸ ਤਰ੍ਹਾਂ ਕਰੋਕਰੀ ਵੀ ਸਾਡੇ ਆਪਣੀ ਯੂਨਿਟ ਦਾ ਇੱਕ ਯੂਨਿਟ ਦਾ ਟਾਈਟਲ ਜੋ ਬਹੁਤ ਵੱਡੀ ਚੀਜ਼ ਹੁੰਦੀ ਹੈ ਪਰਬਤ ਅਲੀ ਦਾ ਟਾਈਟਲ ਮਿਲਿਆ ਹੋਵੇ ਪਰਬਤ ਅਲੀ ਕਿਚਨ ਕਿਰਨ ਮੱਛਲ ਕੁਕਵਾੜਾ ਉਸਦੇ ਇੱਕ ਮੋਮੈਂਟੋ ਟਾਈਪ ਇੱਕ ਪਲੇਟ ਜੋ ਹੁੰਦੀ ਹੈ ਕੁਆਟਰ ਪਲੇਟ ਦੇ ਉੱਤੇ ਬਹੁਤ ਸੋਹਣਾ ਡਿਜ਼ਾਇਨ ਬਣਾ ਕੇ ਉਹਦੇ ਤੇ ਪ੍ਰਿੰਟਿੰਗ ਕੀਤੀ ਹੋਈ ਸੀ ਯੂਨਿਟ ਦਾ ਨਾਂ ਲਿਖਿਆ ਸੀ ਤੇ ਉਹਦੀ ਥੋੜਾ ਬਹੁਤ ਹੀ ਇੱਕ ਸੋਹਣੀ ਚੀਜ਼ ਇੱਕ ਤਰ੍ਹਾਂ ਦਾ ਜੋ ਕਿ ਪੂਰੀ ਜ਼ਿੰਦਗੀ ਨਾਲ ਜੁੜੀ ਹੋਈ ਸੀ ਮੇਰੇ ਨਾਲ ਉਹਦੀ ਅਹਿਮੀਅਤ ਸਿਰਫ ਮੈਨੂੰ ਹੀ ਪਤਾ ਸੀ ਕਿ ਉਹ ਜੋ ਬੈਟਲ ਓਨਰ ਸਾਨੂੰ ਸਾਡੀ ਯੂਨਿਟ ਨੂੰ ਮਿਲਿਆ ਸੀ ਉਹਦੀ ਕੀ ਅਹਿਮੀਅਤ ਹੈ ਤੇ ਉਸ ਇੱਕ ਪਲੇਟ ਦੀ ਕਿੱਡੀ ਕੁ ਵੱਡੀ ਅਹਿਮੀਅਤ ਹੈ ਤੇ ਉਹ ਕਈ ਵਾਰ ਜਿਸ ਤਰ੍ਹਾਂ ਦੱਸਿਆ ਕਿ ਮੇਰੀ ਵਾਈਫ ਦੀ ਕੁਛ ਨੇਚਰ ਜ਼ਿਆਦਾ ਕਿ ਬਹੁਤ ਤੇਜ਼ ਕੰਮ ਫਾਸਟ ਕਰਦੇ ਸੀ ਉਸ ਤੋਂ ਉਹਨਾਂ ਦੇ ਚੀਜ਼ਾਂ ਕਾਫੀ ਜ਼ਿਆਦਾ ਟੁੱਟਦੀਆਂ ਸੀ ਜਿਸ ਦਿਨ ਉਹ ਪਲੇਟ ਟੁੱਟੀ ਮੇਰਾ ਇੰਨਾ ਮਤਲਬ ਅੰਦਰੋਂ ਤੱਕ ਮੇਰਾ ਉਹ ਹੋ ਗਿਆ ਕਿ ਉਹ ਚੀਜ਼ ਵਾਪਸ ਤਾਂ ਆ ਨਹੀਂ ਸਕਦੀ ਸੀ ਦੁਬਾਰੇ ਈਵਨ ਮੈਂ ਟਰਾਈ ਕੀਤੀ ਹੈ ਕਿ ਉਹਦੇ ਨਾਲ ਦੀ ਸੇਮ ਚੀਜ਼ ਯੂਨਿਟ ਚੋਂ ਲੇਕਿਨ ਉਹ ਬਹੁਤ ਸਾਲ ਪਹਿਲਾਂ ਦੀ ਬਣੀ ਹੋਈ ਚੀਜ਼ ਸੀ ਉਹ ਮੋਮੈਂਟੋ ਜੋ ਕਿ ਨਹੀਂ ਮਿਲ ਪਾਇਆ ਅੱਜ ਵੀ ਮੈਨੂੰ ਉਸ ਚੀਜ਼ ਦਾ ਕਾਫੀ ਅਫਸੋਸ ਹੈ ਕਿ ਮੈਂ ਬੜਾ ਸੰਭਾਲ ਕੇ ਰੱਖਿਆ ਸੀ ਹਾਲਾਂਕਿ ਮੇਰੇ ਕੋਲ ਹੋਰ ਏਦਾਂ ਦੇ ਮੋਮੈਂਟੋ ਸਿਲਵਰ ਸਾਗੋਂ ਤੇ ਯੂਨਿਟ ਦੀ ਤਰਫੋਂ ਮੈਟਲ ਦੇ ਉੱਤੇ ਬਣੇ ਹੋਏ ਇੰਗਰੇਵਿੰਗ ਕੁਛ ਮੋਮੈਂਟੋ ਵਗੈਰਾ ਬਹੁਤ ਕੁਛ ਪਏ ਹੈ ਪਰ ਉਹ ਇੱਕ ਚੀਜ਼ ਇਸ ਤਰ੍ਹਾਂ ਦੀ ਸੀ ਜਿਹੜੀ ਮੇਰੇ ਜ਼ਹਿਨ ਦੇ ਵਿੱਚ ਇੰਨੀ ਕੁ ਜ਼ਿਆਦਾ ਉਹਦੀ ਅਹਿਮੀਅਤ ਸੀ ਉਹ ਟੁੱਟਣ ਤੋਂ ਬਾਅਦ ਬਹੁਤ ਜ਼ਿਆਦਾ ਦੁੱਖ ਹੋਇਆ ਔਰ ਇਹ ਲੱਗਦਾ ਸੀ ਕਿ ਅੱਜ ਵੀ ਪਤਾ ਨਹੀਂ ਉਹ ਚੀਜ਼ ਮੈਨੂੰ ਮਿਲ ਜਾਊਗੀ ਦੁਬਾਰੇ ਪਰ ਉਹ ਦਿਲ ਦੇ ਵਿੱਚ ਇਸ ਤਰ੍ਹਾਂ ਦੇ ਬਲਬਲੇ ਉੱਠਦੇ ਸੀ ਕਿ ਹਾਂ ਉਹ ਚੀਜ਼ ਕਿਉਂ ਟੁੱਟੀ ਕਿਉਂ ਟੁੱਟੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਟੁੱਟ ਜਾਂਦੀਆਂ ਨੇ ਵਾਪਸ ਨਹੀਂ ਆਉਂਦੀਆਂ ਪਰ ਸਾਡਾ ਦਿਲ ਦਿਮਾਗ ਸਾਨੂੰ ਬੜੇ ਆਈਡੀਆ ਦਿੰਦਾ ਹੈ ਕਿ ਇਸ ਤਰੀਕੇ ਬਣ ਸਕਦੀ ਹੈ ਐਵੇਂ ਜੁੜ ਸਕਦੀ ਹੈ ਪਰ ਕਈ ਵਾਰ ਤੇ ਫਿਰ ਦਿਲ ਦਿਮਾਗ ਵੀ ਹੱਥ ਖੜੇ ਕਰ ਜਾਂਦਾ ਤੇ ਸਾਨੂੰ ਸਬਰ ਕਰਨਾ ਪੈਂਦਾ ਬਿਲਕੁਲ ਸੋ ਬਹੁਤ ਵਧੀਆ ਗੱਲ ਤੁਸੀਂ ਇਸ ਮੰਚ ਤੇ ਸਾਂਝੀ ਕੀਤੀ ਸੋ ਬਿਲਕੁਲ ਜੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਲਈ ਬਹੁਤ ਵੈਲਿਊਏਬਲ ਹੁੰਦੀਆਂ ਨੇ ਜਿਨ੍ਹਾਂ ਦੀ ਕੀਮਤ ਪੈਸਿਆਂ ਦੇ ਵਿੱਚ ਨਹੀਂ ਹੁੰਦੀ ਰੁਪਈਆਂ ਦੇ ਵਿੱਚ ਨਹੀਂ ਹੁੰਦੀ ਅਹਿਸਾਸ ਦੇ ਵਿੱਚ ਹੁੰਦੀ ਹੈ ਤੇ ਉਹ ਅਹਿਸਾਸ ਜਦੋਂ ਸਾਡੇ ਤੋਂ ਦੂਰ ਜਾਂਦਾ ਤੇ ਫਿਰ ਅਸੀਂ ਜਾਣ ਸਕਦੇ ਹਾਂ ਕਿ ਕਿੰਨਾ ਦੁੱਖ ਜਿਹੜਾ ਮਨ ਨੂੰ ਪਹੁੰਚਦਾ ਇਸ ਵੇਲੇ ਧੰਨਾ ਜੀ ਸਾਡੇ ਨਾਲ ਜੁੜ ਗਏ ਨੇ ਆਓ ਜੀ ਧੰਨਾ ਜੀ ਵੱਲ ਚੱਲਦੇ ਹਾਂ ਤੇ ਉਸ ਤੋਂ ਬਾਅਦ ਮੈਂ ਤੁਹਾਡੇ ਜਿੰਨੇ ਮੇਰੇ ਕੋਲ ਪਹੁੰਚੇ ਹੋਏ ਮੈਸੇਜਸ ਨੇ ਉਹਨਾਂ ਦੀ ਸਾਂਝ ਪਾਵਾਂਗੇ ਜੀ ਔਰ ਦੇਖਾਂਗੇ ਸਾਡੇ ਸਰੋਤਿਆਂ ਨੇ ਸਾਨੂੰ ਕਿਹੜੀਆਂ ਕਿਹੜੀਆਂ ਖਾਸ ਚੀਜ਼ਾਂ ਦਾ ਜ਼ਿਕਰ ਕਰਕੇ ਇਸ ਮੰਚ ਤੇ ਪਹੁੰਚਾਇਆ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਹੱਥਾਂ ਚੋਂ ਟੁੱਟੀਆਂ ਨੇ ਸੋ ਸਵਾਗਤ ਧੰਨਾ ਜੀ ਪ੍ਰੋਗਰਾਮ ਚ ਸਤਿ ਸ੍ਰੀ ਅਕਾਲ ਜੀ ਮੈਡਮ ਜੀ ਸਤਿ ਸ੍ਰੀ ਅਕਾਲ ਬਹੁਤ ਬਹੁਤ ਸਵਾਗਤ ਬੜੇ ਦਿਨਾਂ ਬਾਅਦ ਅੱਜ ਤੁਹਾਡੀ ਆਵਾਜ਼ ਜਿਹੜੀ ਸਾਨੂੰ ਸੁਣਾਈ ਦਿੱਤੀ ਹੈ ਕਿੱਥੇ ਗੁਆਚ ਗਏ ਸੀ ਬਸ ਬਹੁਤ ਦਿਨ ਲੰਘ ਗਏ ਜੀ ਘਰੇ ਕੰਮ ਕਾਰ ਕਰਦੇ ਰਹੇ ਜੀ ਤੇ ਧੰਨਾ ਜੀ ਅੱਜ ਆਪਾਂ ਟੁੱਟੀਆਂ ਚੀਜ਼ਾਂ ਦੀ ਗੱਲ ਕਰ ਰਹੇ ਹਾਂ ਵੀ ਜ਼ਿੰਦਗੀ ਚ ਨਾ ਬਹੁਤ ਸਾਰੀਆਂ ਚੀਜ਼ਾਂ ਬੜੀਆਂ ਕੀਮਤੀ ਹੁੰਦੀਆਂ ਨੇ ਤੇ ਕਈ ਵਾਰ ਅਚਾਨਕ ਟੁੱਟ ਜਾਂਦੀਆਂ ਨੇ ਕੋਈ ਹੈ ਤੁਹਾਡੀ ਜ਼ਿੰਦਗੀ ਚ ਅਜਿਹੀ ਚੀਜ਼ ਜਿਹੜੀ ਤੁਹਾਡੇ ਤੋਂ ਟੁੱਟੀ ਹੋਵੇ ਤੇ ਅੱਜ ਦਿਨ ਤੱਕ ਤੁਹਾਨੂੰ ਅਫਸੋਸ ਹੋਵੇ ਮੈਂ ਦੱਸਦਾ ਜੀ ਟੁੱਟੀ ਤਾਂ ਨਹੀਂ ਅਸੀਂ 1968 ਦੇ ਵਿੱਚ ਟਰੈਕਟਰ ਲਿਆ ਤਾ ਜੀ 14,426 ਰੁਪਏ ਦਾ ਨਵਾਂ ਟਰੈਕਟਰ ਸਕੋਟ 37 ਅੱਛਾ ਉਹ ਅਸੀਂ 7 ਸਾਲ ਚਲਾ ਕੇ ਵੇਚਤਿਆ ਉਸ ਟਾਈਮ ਸਾਡੇ ਕੋਲ ਤੇ ਜੀ ਜ਼ਮੀਨ ਦੇ 8 ਕਿੱਲੇ ਉਹ ਤੋਂ ਬਾਅਦ ਅਸੀਂ ਫੋਰਡ ਲੈ ਲਿਆ 1 ਲੈ ਲਿਆ 2 ਲੈ ਲਿਆ 3-4 ਕਿਰਾਏ ਦਾ ਕੰਮ ਕਰਦੇ ਰਹੇ ਹੁਣ ਸਾਡੇ ਕੋਲ ਨੇ 60 ਕਿੱਲੇ ਕੀ ਬਾਤ ਹੈ ਉਹ ਟਰੈਕਟਰ ਵੇਚ ਕੇ ਅਸੀਂ ਇੰਨਾ ਪਛਤਾ ਰਹੇ ਅਸੀਂ ਲੱਭਦੇ ਫਿਰਦੇ ਆ ਵੀ ਸਾਨੂੰ ਲੱਭ ਜਾਈਏ ਕੀਤੇ ਉਹ ਅਸੀਂ ਉਹਨੂੰ ਵਾਪਸ ਲਿਆ ਕੇ ਘਰੇ ਜਗ੍ਹਾ ਬਣਾ ਕੇ ਉਹਨੂੰ ਲਹਿਦਾ ਰੱਖੀਏ ਮਿਊਜ਼ੀਅਮ ਵਾਂਗ ਸੰਭਾਲ ਕੇ ਹਾਂ ਪਰ ਉਹ ਹੁਣ ਚੀਜ਼ ਮਿਲਦੀ ਨੀ ਜੀ ਹੁਣ ਕੀ ਕਰੀਏ ਉਹਦੇ ਨਾਲ ਤੇਲ ਪਾਉਣ ਵਾਸਤੇ ਅਸੀਂ ਇੱਕ ਟਿਊਬ ਲਿਆਏ ਤੇ ਜੀ ਉੱਪਰ ਜਿਹਦੇ ਨਾਲ ਤੇਲ ਪਾਉਂਦੇ ਆ ਟੀਪ ਕਹਿ ਦਿੰਦੇ ਆ ਟੀਪ ਕਹਿ ਦਿੰਦੇ ਨੇ 55 ਸਾਲ ਹੋ ਗਏ ਉਹ ਪਈ ਆ ਘਰੇ ਓਏ ਹੋਏ ਉਹਨੂੰ ਦੇਖ ਕੇ ਤਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਹੋਊਗਾ
ਹੋਰ ਕੇ ਜੀ ਅਸੀਂ ਵੀ ਦੇਖ ਕੇ ਹੋਰ ਪਛਤਾਉਂਦੇ ਹਾਂ। ਵੀ ਜਦੋਂ ਟਰੈਕਟਰ ਵੇਚਿਆ ਉਸ ਵੇਲੇ ਫਿਰ ਇਨਸਾਨ ਕਿਹੜਾ ਸੀ ਜਿਹਨੇ ਆਈਡੀਆ ਦਿੱਤਾ ਵੀ ਭਾਈ ਆਪਾਂ ਨੂੰ ਵੇਚ ਦਈਏ? ਬਸ ਜਿਆਦਾ ਸੋਚਿਆ ਕਹਿੰਦੇ ਜੀ ਨਵਾਂ ਟਰੈਕਟਰ ਫੋਰ ਆ ਗਏ ਨਵੇਂ ਪਾ ਲੈ ਲੋ ਇਹਨੂੰ ਵੇਚ ਦੋ। ਫਿਰ ਜਦੋਂ ਵੇਚਿਆ ਲੋਕਾਂ ਨੇ ਸਾਨੂੰ ਕਿਹਾ ਤੁਸੀਂ ਕਿਉਂ ਵੇਚਿਆ ਬਈ ਉਹਨੇ ਤਾਂ ਤੁਹਾਨੂੰ ਬਹੁਤ ਤਰੱਕੀ ਦਿੱਤੀ ਹੈ ਸ਼ੁਰੂ ਸੀ ਕਿਉਂ। ਫਿਰ ਅਸੀਂ ਲੱਭਣ ਵੀ ਗਏ ਜਿਹੜੇ ਬੰਦੇ ਕੋਲ ਵੇਚਿਆ ਵੀ ਸਾਨੂੰ ਜਿੰਨੇ ਦਾ ਦੇ ਉਨੇ ਦੇ ਵਾਪਸ ਪੈਸੇ ਲੈ ਲੈ ਵੀ ਮੈਂ ਤਾਂ ਅੱਗੇ ਦੇਤਿਆ ਜੇ ਗਏ ਉਹ ਕਹਿੰਦਾ ਜੀ ਮੈਂ ਤਾਂ ਕਬਾੜੀਆਂ ਨੂੰ ਦੇਤਾ ਉਹਨਾਂ ਨੇ ਖੋਲ ਕੇ ਵੇਚ ਤਿਆ। ਮਤਲਬ ਕੋਈ ਚਾਂਸ ਹੀ ਨਹੀਂ ਹੈ ਦੁਬਾਰਾ ਉਹ ਚੀਜ਼ ਤੁਹਾਡੇ ਕੋਲ ਆ ਸਕੇ। ਸੋ ਬਿਲਕੁਲ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਨਾਲ ਦਿਲੋਂ ਜੁੜ ਜਾਂਦੀਆਂ ਨੇ, ਫਿਰ ਉਹ ਜਦੋਂ ਦੂਰ ਜਾਣੀਆਂ ਜਾਂਦੀਆਂ ਨੇ ਤੇ ਮਨ ਚ ਹਮੇਸ਼ਾ ਇੱਕ ਮਲਾਲ ਰਹਿੰਦਾ ਜਿਹੜਾ ਤੁਹਾਨੂੰ ਅੰਦਰੋਂ ਅੰਦਰੀ ਦੁਖੀ ਕਰਦਾ। ਸੋ ਬਾਕੀ ਲੋਕ ਇਹਨੇ ਕਹਿੰਦੇ ਵੀ ਤੁਸੀਂ ਕਿੱਥੋਂ ਅਰਸ ਤੋਂ ਅਰਸ ਤੇ ਚਲੇ ਗਏ ਟਰੈਕਟਰ ਕਿਉਂ ਬਣਾਇਆ? ਅਸੀਂ ਕਿਹਾ ਵੀ ਅਸੀਂ ਆਪ ਪਛਤਾ ਰਹੇ ਹਾਂ। ਬਿਲਕੁਲ। ਅੱਛਾ ਤੁਹਾਨੂੰ ਜੀ ਅਹਿਸਾਸ ਕਿੰਨਾ ਕੁ ਚਿਰ ਬਾਅਦ ਹੋਇਆ ਵੀ ਗਲਤੀ ਕਰਦੀ ਹੈ ਟਰੈਕਟਰ ਵੇਚ ਕੇ? ਉਹ ਵੇਚਣ ਤੋਂ 2-3 ਸਾਲ ਬਾਅਦ ਅਸੀਂ ਲੱਗ ਗਏ ਜੀ ਸੋਚਣ ਵੀ ਆਪਾਂ ਯਾਰ ਕੇ ਵੇਚਿਆ ਕਿੰਨੇ ਕੁ ਵੱਟੇ ਨੇ, ਜਿੰਨੇ ਦਾ ਲਿਆ ਸੀ ਉਨੇ ਦੇ ਵੈਸੇ ਵੇਚਿਆ ਤੋਂ ਤਾਂ ਪਰ ਕੋਈ ਖਾਸ ਗੱਲ ਨੀ ਵੀ ਅਸੀਂ ਵੇਚਣਾ ਨੀ ਤਾਂ ਉਹਦੀ ਤਾਂ ਧੂਫ ਬੱਤੀ ਕਰਨੀ ਬਿਲਕੁਲ। ਜਿਵੇਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਸ਼ੁਭ ਲੋਹੇ ਦੇ ਤੌਰ ਤੇ ਆਪਣੇ ਘਰੇ ਸੰਭਾਲ ਲੈਂਦੇ ਹਾਂ, ਬਹੁਤ ਸਾਰੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਪੁਰਾਣੇ ਸਕੂਟਰ ਪੁਰਾਣੇ ਸਾਈਕਲ ਸੰਭਾਲ ਕੇ ਰੱਖੇ ਹੋਏ ਆ ਜਿਹਨੂੰ ਸ਼ੁਭ ਲੋਹਾ ਮੰਨ ਕੇ ਅਸੀਂ ਹਮੇਸ਼ਾ ਦਿਲ ਦੇ ਨਾਲ ਜੋੜ ਕੇ ਰੱਖਦੇ ਆ। ਸੋਵੇਂ ਤੁਹਾਡਾ ਟਰੈਕਟਰ ਇੱਕ ਹੋਰ ਗੱਲ ਹੈ, ਲੋਕ ਕਹਿੰਦੇ ਨੇ ਲੋਹਾ ਸ਼ਨੀਵਾਰ ਨੂੰ ਲੈਣਾ ਮਾੜਾ, ਅਸੀਂ ਉਹ ਲਿਆਏ ਵੀ ਸ਼ਨੀਵਾਰ ਪਰ ਸਾਨੂੰ ਮਾੜਾ ਨਹੀਂ। ਧੰਨਾ ਜੀ ਕੋਈ ਚੀਜ਼ ਮਾੜੀ ਨਹੀਂ ਹੁੰਦੀ, ਤੁਸੀਂ ਹੱਸੋਗੇ ਮੇਰੇ ਘਰ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਆਈਆਂ ਸਾਰੀਆਂ ਸ਼ਨੀਵਾਰ ਨੂੰ ਆਈਆਂ। ਫਿਰ ਅਸੀਂ ਉਸ ਤੋਂ ਬਾਅਦ ਇੱਕ ਟਰੈਕਟਰ ਅਨਾਥਗਾਰਾਂ ਟਰੈਕਟਰ ਵੀ ਸ਼ਨੀਵਾਰ ਨੂੰ ਲਿਆਏ, ਇੱਕ ਗੱਡੀ ਵੀ ਪਾਰਟੀ ਕਾ ਲਿਆਂਦੀ ਮਰੁੱਤੀ ਵਾਲਿਆਂ ਦੀ, ਉਹ ਵੀ ਕੁਦਰਤੀ ਹੁਣ ਨੰਬਰ ਨਾ ਮਿਲਿਆ ਬਾਹਰ ਵਾਲੇ ਦਿਨ, ਕਹਿੰਦੇ ਅੱਜ ਲੈ ਜਾਣਾ ਲੈ ਜਾਓ ਨਹੀਂ ਫਿਰ ਕੱਲ ਨੂੰ ਕੋਈ ਹੋਰ ਉਹ ਵੀ ਲਿਆਏ। ਕਿਆ ਬਾਤ ਹੈ, ਦੇਖੋ ਇਹ ਚੀਜ਼ਾਂ ਸਾਡੇ ਵਹਿਮ ਭਰਮ ਜਿਹੜੇ ਉਹਨਾਂ ਨੂੰ ਵੀ ਦੂਰ ਕਰਦੀਆਂ ਨੇ ਤੇ ਜ਼ਿੰਦਗੀ ਚ ਖੁਸ਼ੀਆਂ ਵੀ ਲੈ ਕੇ ਆਉਂਦੀਆਂ ਨੇ। ਸੋ ਬਹੁਤ ਵਧੀਆ ਲੱਗਿਆ ਧੰਨਾ ਜੀ, ਤੁਸੀਂ ਆਪਣੇ ਜ਼ਿੰਦਗੀ ਦੇ ਬਹੁਤ ਖਾਸ ਅਹਿਮ ਪਲ ਜਿਹੜੇ ਦਿਮਾਗ ਚ ਸੰਭਾਲ ਕੇ ਰੱਖਿਆ ਸਾਡੇ ਨਾਲ ਇਸ ਮੰਚ ਤੇ ਸਾਂਝੇ ਕੀਤੇ, ਸੋ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ। ਤੇ ਲੋ ਜੀ ਇਸ ਵੇਲੇ ਸਾਡੇ ਨਾਲ ਜੁੜ ਗਏ ਨੇ ਗਿੱਲ ਆਂਟੀ ਜੀ, ਚਲਦੇ ਆ ਗਿੱਲ ਆਂਟੀ ਜੀ ਵੱਲ ਤੇ ਸੁਖਦੇਵ ਕੋਕਰੀ ਜੀ, ਤੁਹਾਡੀਆਂ ਵੀ ਬਹੁਤ ਸਾਰੀਆਂ ਮਿਸ ਕਾਲ ਜਿਹੜੀਆਂ ਸਾਡੇ ਕੋਲ ਸ਼ੋਅ ਹੋ ਰਹੀਆਂ ਨੇ। ਸੋ ਬਿਲਕੁਲ ਜੀ ਤੁਸੀਂ ਪ੍ਰੋਗਰਾਮ ਚ ਦੁਬਾਰਾ ਆ ਸਕਦੇ ਹੋ, ਆਪਣੇ ਵਿਚਾਰਾਂ ਦੀ ਸਾਂਝ ਪਾ ਸਕਦੇ ਹੋ ਕਿ ਜ਼ਿੰਦਗੀ ਚ ਕਿਹੜੀ ਅਜਿਹੀ ਚੀਜ਼ ਹੈ ਜਿਹੜੀ ਤੁਹਾਡੇ ਤੋਂ ਟੁੱਟੀ ਹੋਵੇ ਜਾਂ ਹਮੇਸ਼ਾ ਟੁੱਟਣ ਤੋਂ ਬਾਅਦ ਅੱਜ ਵੀ ਤੁਹਾਡੇ ਜ਼ਿਹਨ ਦੇ ਵਿੱਚ ਤੁਹਾਡੇ ਨਾਲ ਚੱਲ ਰਹੀ ਹੋਵੇ। ਸੋ ਕੁਲਵੰਤ ਜੀ ਇਟਲੀ ਤੋਂ ਤੁਹਾਡੀ ਮਿਸ ਕਾਲ ਜਿਹੜੀ ਹੈ ਆ ਰਹੀ ਹੈ, ਸੋ ਬਹੁਤ ਜਲਦ ਕੁਲਵੰਤ ਜੀ ਤੁਹਾਡੇ ਵੱਲ ਵੀ ਆਉਂਦੇ ਹਾਂ, ਪਰ ਪਹਿਲਾਂ ਚੱਲਦੇ ਆ ਗਿੱਲ ਆਂਟੀ ਜੀ ਵੱਲ। ਸੋ ਗਿੱਲ ਆਂਟੀ ਸਵਾਗਤ ਪ੍ਰੋਗਰਾਮ ਚ। ਸਤਿ ਸ੍ਰੀ ਅਕਾਲ ਬੇਟੇ, ਬਹੁਤ ਬਹੁਤ ਪਿਆਰ, ਬਹੁਤ ਬਹੁਤ ਥੈਂਕ ਯੂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਤੁਹਾਡਾ ਵਿਸ਼ਾ ਅੱਜ ਅਜੀਬ ਜਿਹਾ ਹੈ, ਥੋੜੀ ਥੋੜੀ ਗੱਲ ਕਰਕੇ ਸਾਰਿਆਂ ਕੋਲੋਂ ਪੁੱਛੋ ਜੀ, ਜਿਆਦਾ ਲੰਬੀ ਨਾ ਕਰੀਏ। ਅੱਛਾ ਮੈਂ ਤੁਹਾਨੂੰ ਦੱਸ ਦਿੰਨੀ ਆ, ਕਈ ਚੀਜ਼ਾਂ ਐਸੀਆਂ ਦਾਜ ਦੀਆਂ ਬੜੀਆਂ ਜਨਾਨੀਆਂ ਨੇ ਪਿਆਰੀਆਂ ਹੁੰਦੀਆਂ ਨੇ ਤੇ ਮੇਰੇ ਉਹਨਾਂ ਜਮਾਨੇ ਚ ਮੇਰੇ ਇੱਕ ਗੋਲ ਮੇਜ, ਜਦੋਂ ਅੱਗੇ ਪੁਰਾਣੇ ਸਮਾਂ ਦੇ ਲੋਕੀ ਦਿੰਦੇ ਇੱਕ ਛੋਟੀ ਬਰੀਕ ਬੈਰ ਦੀਆਂ ਹੋਣੀਆਂ ਕੁਰਸੀਆਂ ਸੀ ਚੇਹਰਾ, ਉਹ ਮੇਰੀਆਂ ਅਜੇ ਤੱਕ ਰੱਖੀਆਂ ਹੋਈਆਂ। ਮੈਂ ਰਾਜੂ ਨੂੰ ਮੈਂ ਕਿਹਾ ਰਾਜੂ ਇਹ ਮੇਰੀ ਨਿਸ਼ਾਨੀ ਕਿਤੇ ਖਰਾਬ ਨਾ ਹੋਣ ਦੇ, ਅਜੇ ਇਹ ਕਮਰੇ ਚ ਜੋੜੀਆਂ ਹੋਈਆਂ ਨੇ ਵੱਖਰੀ। ਭਾਂਡੇ ਭੁੰਡੇ ਸਾਰੇ ਮੇਰੇ ਪਏ ਨੇ, ਮੇਰੇ ਭਾਂਡੇ 2-3 ਜਿਹੜੇ ਸੀ ਨਾ ਮਿਸਿੰਗ ਹੋਏ ਸੀ ਵਿਚੋਂ, ਕਿਉਂ ਪਿੱਛੇ ਪ੍ਰੋਗਰਾਮ ਜਿਹਾ ਸੀ, ਲੋਕੀ ਪਾ ਪੂ ਕੇ ਲੈ ਜਾਂਦੇ ਤੇ ਉਹ ਕੱਢਦੇ ਵੀ ਅਸੀਂ ਕਾਟੀਆਂ ਬਾਹਰ ਘਰ ਦੁਆਲੀ ਤੇ ਰਾਜੂ ਰੀ ਉਹਨਾਂ ਨੂੰ ਸਾਫ਼ ਕਰਦੇ ਨੇ, ਸੁਆਹ ਤੇ ਲੱਸੀ ਪਾ ਕੇ ਚਿੱਟੇ ਕਰ ਦਿੰਦੇ ਪੁਰਾਣੇ ਭਾਂਡੇ ਵਲਟੋਈਆਂ ਪਰਾਤਾਂ ਬਾਲਟੀਆਂ ਜਿਹੜੇ ਅਗਲੇ ਭਾਂਡੇ ਦੇ ਸੀ, ਲੋਕੀ ਬੜੇ ਦਾਜ ਦਿੰਦੇ ਸੀ, ਅੱਜ ਤਾਂ ਖਤਮ ਹੋ ਗਏ। ਅੱਛਾ ਉਹਨਾਂ ਮੈਨੂੰ 2-3 ਚੀਜ਼ਾਂ ਨਾਲ ਇੰਨਾ ਲੱਗਾ ਬਹੁਤ ਜ਼ਿਆਦਾ। ਇੱਕ ਸੀਨਰੀ ਮੈਂ ਹੱਥ ਚ ਪਾ ਕੇ ਲਿਫਾਫੇ ਚ ਫੜ ਕੇ ਇੱਥੇ ਲਿਆਈ ਸਾਂ, ਬਹੁਤ ਪਿਆਰੀ ਸੀ, ਮੈਂ ਇੰਡੀਆ ਤੋਂ ਲਿਆਈ, ਹੁਣ ਮੈਂ ਸਾਫ਼ ਕਰਨ ਲੱਗੀ ਤਾਂ ਇੱਥੇ ਹੱਥੋਂ ਮੇਰੇ ਡਿੱਗੀ ਤੇ ਟੁੱਟ ਗਈ, ਮੈਨੂੰ ਬਹੁਤ ਪਿਆਰ ਸੀ ਉਹਦੇ ਨੂੰ। ਉਹ ਸੀਨਰੀ ਹੁਣ ਮੈਂ ਰੱਖੀ ਤਾਂ ਬੈਠੀ ਆ, ਫਰੇਮ ਹੈਗਾ ਤੇ ਸ਼ੀਸ਼ਾ ਕੋਲ ਟੁੱਟ ਗਿਆ ਤੇ ਮੈਂ ਗੁਰਦੁਆਰਾ ਭਾਈ ਸਾਹਿਬ ਜਿਹੜੇ ਉਹ ਇਹ ਕੰਮ ਵੀ ਕਰਦੇ ਨੇ, ਮੈਂ ਕਿਹਾ ਭਾਈ ਸਾਹਿਬ ਮੇਰੇ ਸ਼ੀਸ਼ਾ ਦੇ ਇਹਨੂੰ ਤਾਂ ਪੈ ਨਹੀਂ ਸਕਦਾ, ਮੈਨੂੰ ਬੜੀ ਚਿੰਤਾ। ਇੱਕ ਜਦੋਂ ਗਿੱਲ ਸਾਹਿਬ ਪਹਿਲੀ ਫਸਟ ਜੋਬ ਤੇ ਗਏ ਸੀ ਨਾ, ਜੈਪੁਰ ਲੱਗੀ ਸੀ ਸਪੋਰਟਸ ਦੇ ਸਨ, ਤਾਂ ਉਹਦਾ ਇੱਕ ਸਾਈਕਲ ਹੀ ਹੁੰਦੇ ਸੀ ਤੇ ਜਾਂ ਪੀਰੀਅਡ ਗੱਡੀਆਂ ਦੀ, ਟਰੈਕਟਰ ਸ਼ੈਕਟਰ ਵੀ ਕਦੋਂ ਜਦੋਂ ਸਾਡਾ ਵਿਆਹ ਹੋਇਆ ਸੀ, ਜੀਪਾਂ ਸੀ ਤੇ ਜਾਂ ਮਾੜੇ ਮੋਟੇ ਕਿਤੇ ਟਰੈਕਟਰ ਚੱਲੇ ਸੀ ਤੇ ਜਾਂ ਟਰੱਕ ਹੁੰਦੇ ਸੀ ਛੋਟੇ ਛੋਟੇ ਜਿਹੇ ਐਵੇਂ ਦੇ, ਤਾਂ ਇਹਨਾਂ ਨੇ ਨਾ ਉੱਥੇ ਮੋਟਰਸਾਈਕਲ ਜਦੋਂ ਨਿਕਲੇ ਨਾ 64 ਦੀ ਗੱਲ 1964 ਚ, ਤੇ ਇਹਨਾਂ ਨੇ ਮੋਟਰਸਾਈਕਲ ਲੈ ਲਿਆ ਉੱਥੇ ਤੇ ਇਹਨਾਂ ਨੂੰ ਗੱਡੀ ਗੌਰਮੈਂਟ ਦੀ ਮਿਲੀ ਸੀ ਅਫਸਰ ਸਾਹਿਬ ਨੇ, ਤੇ ਉਸ ਤੋਂ ਜੈਪੁਰੋਂ ਮੋਟਰਸਾਈਕਲ ਚਲਾ ਕੇ ਪਿੰਡ ਆਏ, ਵੇਖ ਲੋ 250 ਕਿਲੋਮੀਟਰ ਸਾਡਾ ਪਿੰਡ।
ਚਾਹ ਨਾਲ ਲੈ ਕੇ ਆਏ ਨਾ ਚੀਜ਼ ਨੂੰ ਪੀ ਮੈਂ ਮੋਟਰਸਾਈਕਲ ਲਿਆ ਤੇ ਉਹਨਾਂ ਨੂੰ ਇੰਨਾ ਉਹਨਾਂ ਨੇ ਚਲਾਇਆ ਭਾਵੇਂ ਗਵਰਨਮੈਂਟ ਦੀ ਉਹਨਾਂ ਨੂੰ ਸਵਾਰੀ ਮਿਲੀ ਹੋਈ ਸੀ ਰੇਲ ਗੱਡੀ ਤੇ ਬੜਾ ਚਲਾਇਆ ਜੋ ਪੁਰਾਣਾ ਹੋ ਗਿਆ ਜਦੋਂ ਉਹਨੂੰ ਛੱਡਦੇ ਨਹੀਂ ਸੀ ਤੇ ਸਾਰੀਆਂ ਦੁਕਾਨਾਂ ਨੇ ਅੱਧੇ ਤੇ ਕਿਰਾਏ ਤੇ ਚੜੀ ਆ ਤੇ ਇੱਕ ਦੁਕਾਨ ਉਹਨਾਂ ਨੇ ਨਹੀਂ ਚੜਾਈ ਤੇ ਉਹ ਮੋਟਰਸਾਈਕਲ ਦਾ ਰੋਗਨ ਵੀ ਲੈ ਗਿਆ ਜਿਵੇਂ ਤੁਸੀਂ ਕਹਿੰਦੇ ਟੁੱਟਿਆ ਨਹੀਂ ਤੇ ਬਸ ਉਹ ਪੁਰਾਣਾ ਹੋ ਗਿਆ ਬਹੁਤ ਉੱਥੇ ਖੜਾ ਕੀਤਾ ਪਿਆ ਹੁਣ ਉਹ ਵੇਲੇ ਚਲਾਉਣ ਵਾਲੇ ਚਲੇ ਗਏ ਤੇ ਮੈਂ ਬੱਚਿਆਂ ਨੂੰ ਆਖਿਆ ਵੀ ਆਪਾਂ ਕਬਾੜੀਆਂ ਚੁਕਾ ਦਿੰਨੇ ਆ ਤੇ ਇਹਦੀ ਦੁਕਾਨ ਆਪਾਂ ਇਹਨਾਂ ਨੂੰ ਦੇ ਦੇਣੀ ਜਿਹੜੀ ਅਗਲੀਆਂ ਦੁਕਾਨਾਂ ਕਿਰਾਏ ਦਿੱਤੀਆਂ ਬੱਚੇ ਕਹਿਣ ਭਾਵੇਂ ਇੱਥੇ ਗਲ ਜਾਵੇ ਸੜ ਜਾਵੇ ਸਾਡੇ ਪਿਓ ਦੀ ਅਸੀਂ ਨੀ ਬਾਹਰ ਕੱਢਣ ਦੇਣੀ ਇੱਕ ਰੇਡੀਓ ਉਹਨਾਂ ਨੇ ਜੈਪੁਰ ਲਿਆ ਸੀ ਪਤਾ ਨੀ ਉਹ ਕਿੰਨਾ ਕੁ ਗਗਨ ਪੁਰਾਣਾ ਹੋ ਗਿਆ ਤੇ ਕੀ ਉਹਦਾ ਗਗਨ ਲੈ ਗਿਆ ਉਹਨੂੰ ਛੱਡਦੇ ਨੀ ਸੀ ਉਹ ਅਜੇ ਵੀ ਹੁਣ ਜਿਹੜੀ ਆਪਣੀ ਗੋਦੇ ਅਲਮਾਰੀ ਹੁੰਦੀ ਨਾ ਉਹਦੇ ਉੱਤੇ ਰੱਖਿਆ ਪਿਆ ਪਤਾ ਨੀ ਉਹਨਾਂ ਕਦੋਂ ਰੱਖਿਆ ਸੀ ਉੱਤੇ ਅਖਬਾਰ ਰੱਖੀ ਪਈ ਅਸੀਂ ਉਹਨੂੰ ਚੁੱਕਿਆ ਹੀ ਨਹੀਂ ਕਿਉਂਕਿ ਉਹ ਇੱਕ ਪਿਆਰੀ ਜੀ ਚੀਜ਼ ਉਹਨੂੰ ਮਾੜਾ ਜਿਹਾ ਖਰਾਬ ਹੋ ਜਾਣਾ ਰਾਜੂ ਆਖਣਾ ਹੁਣੇ ਸ਼ਹਿਰ ਜਾ ਹੁਣੇ ਨੂੰ ਠੀਕ ਕਰਾ ਕੇ ਲੈ ਇੰਨਾ ਉਹਦੇ ਨਾਲ ਪਿਆਰ ਕਰਨਾ ਇੱਕ ਚੀਜ਼ ਬੇਟੇ ਕੱਪੜਾ ਵੀ ਹੁੰਦਾ ਹੈ ਉਹ ਵੀ ਕਿਸੇ ਨੂੰ ਬੜਾ ਪਿਆਰਾ ਲੱਗਦਾ ਹੈ ਇੱਥੇ ਮੇਰੇ ਚਾਹ ਪੱਤੀਆਂ ਦੇ ਡੱਬੇ ਸੀ ਮੈਂ ਛੋਟੀ ਜਿਹੀ ਗੱਲ ਕਰਕੇ ਮੁਕਾ ਦੇ ਚੀਜ਼ਾਂ ਤੇ ਬੜੀਆਂ ਹੀ ਨੇ ਤੇ ਉਹ ਡੱਬੇ ਬਹੁਤ ਪਿਆਰੇ ਸੀ ਪ੍ਰਿੰਟ ਜੇ ਤੇ ਮਹਿੰਗੇ ਵੀ ਬੜੇ ਸੀ ਇੱਕ ਚ ਅਸੀਂ ਸੌਂਫ ਲਾਤੀ ਪਾਣੇ ਇੱਕ ਚ ਪੱਤੀ ਇੱਕ ਚ ਖੰਡ ਪਾਈ ਹੁੰਦੀ ਤੇ ਹੁੰਦੇ ਨੇ ਉਹ ਨਾ ਬੜੇ ਸੋਹਣੇ ਸੀ ਤੇ ਉਹਨਾਂ ਦੇ ਟੱਕਣ ਟੁੱਟ ਗਏ ਤੇ ਉਹਦੇ ਚੁੰਝ ਮੇਰੇ ਕੋਲ ਬੜਾ ਅਰਮਾਨ ਲੱਗਾ ਤੇ ਮੈਂ ਸਪੈਸ਼ਲ ਜਾ ਕੇ ਨਾ ਮੈਂ ਗੂੰਦ ਲਿਆਈ ਤੇ ਉਹਨਾਂ ਨੂੰ ਜੋੜ ਦਿੱਤਾ ਅੱਛਾ ਜਿਹੜੇ ਨੁੱਕਰਾਂ ਜੀਆਂ ਨੀ ਲੈ ਜਾਂਦੀਆਂ ਟੱਕਣ ਦੀਆਂ ਹੁਣ ਮੈਨੂੰ ਕੁੜੀਆਂ ਵੀ ਲੜਨ ਫਿਰ ਤੂੰ ਇੰਨਾ ਰੋਲਾ ਪਾਣੀ ਮੈਂ ਕਿਹਾ ਮੈਨੂੰ ਚੰਗੇ ਬੜੇ ਲੱਗਦੇ ਇੱਡੇ ਸੋਹਣੇ ਤੇ ਟੁੱਟ ਗਏ ਮੇਰੇ ਕੋਲ ਟੱਕਰ ਟੁੱਟ ਗਿਆ ਹੁਣ ਉਹਨੂੰ ਮਹੀਨਾ ਹੋਇਆ ਤੇ ਉਹ ਮੈਂ ਚੁੱਕ ਕੇ ਥੱਲੇ ਬੇਸਮੈਂਟ ਤੇ ਰੱਖਿਆ ਹੀ ਹੈ ਮੈਂ ਹੋਰ ਨਵੇਂ ਲਿਆ ਕੇ ਉਹਨਾਂ ਨੂੰ ਮੈਂ ਸੱਤਿਆ ਨੀ ਮੈਨੂੰ ਇੰਨੇ ਚੰਗੇ ਲੱਗੇ ਕੋਈ ਚੀਜ਼ ਜਿਹੜੀ ਹੁੰਦੀ ਨਾ ਉਹ ਦਿਲ ਚ ਬੈਠੇ ਖੁਬ ਜਾਂਦੀ ਬੜੀ ਪਿਆਰੀ ਲੱਗਦੀ ਹੈ ਜਨਾਨੀਆਂ ਨੂੰ ਕੋਈ ਕੱਪੜਾ ਹੁੰਦਾ ਪਾੜ ਜਾਂਦਾ ਆਪਾਂ ਨੂੰ ਉਹ ਵੀ ਚੰਗਾ ਲੱਗਦਾ ਇੱਕ ਨਿਸ਼ਾਨੀਆਂ ਨੇ ਜ਼ਿੰਦਗੀ ਦੀਆਂ ਹੁਣ ਇਹਨਾਂ ਦਾ ਮੋਟਰਸਾਈਕਲ ਤੇ ਰੇਡੀਓ ਰੱਖਿਆ ਪਿਆ ਹੈ ਭਾਵੇਂ ਉਹ ਪੁਰਾਣੇ ਹੋ ਗਏ ਨੇ ਗੰਦੇ ਜੇ ਹੋ ਗਏ ਨੇ ਪਰ ਇੱਕ ਚੀਜ਼ ਨਿਸ਼ਾਨੀ ਰੱਖੀ ਪਈ ਉਹ ਪਿਆਰੀ ਲੱਗਦੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਗਿਲਾਂਡੀ ਬਹੁਤ ਬਹੁਤ ਸ਼ੁਕਰੀਆ ਕੁਲਵੰਤ ਜੀ ਇਟਲੀ ਤੋਂ ਸਾਡੇ ਨਾਲ ਜੁੜ ਗਏ ਨੇ ਫਿਰ ਕੁਲਵੰਤ ਜੀ ਵੱਲ ਚੱਲਦੇ ਆ ਦੇਖਦੇ ਆ ਕੁਲਵੰਤ ਜੀ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੋੜ ਕੇ ਆਪਣੇ ਦਿਲ ਦੇ ਵਿੱਚ ਸਹਿਜ ਕੇ ਰੱਖੀਆਂ ਨੇ ਜਿਨ੍ਹਾਂ ਦੀਆਂ ਯਾਦਾਂ ਦਿਲ ਦਿਮਾਗ ਚੋਂ ਨਹੀਂ ਜਾਂਦੀਆਂ ਸੋ ਕੁਲਵੰਤ ਜੀ ਸਵਾਗਤ ਪ੍ਰੋਗਰਾਮ ਚ ਸਤਿ ਸ਼੍ਰੀ ਅਕਾਲ ਭੈਣ ਜੀ ਜੀ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਸਵਾਗਤ ਕਿਹੜੀਆਂ ਚੀਜ਼ਾਂ ਲੱਭ ਕੇ ਲੈ ਆਉਂਦੀਆਂ ਜਿਹੜੀਆਂ ਤੋੜ ਚੁੱਕੇ ਜ਼ਿੰਦਗੀ ਚ ਜ਼ਿੰਦਗੀ ਚ ਚੀਜ਼ਾਂ ਭੈਣ ਜੀ ਕੁਛ ਏਦਾਂ ਦੀਆਂ ਵੀ ਆ ਜਿਹੜੀਆਂ ਦਿਲ ਤੋਂ ਉਤਰਦੀਆਂ ਨਹੀਂ ਪਰ ਟੁੱਟ ਜਾਂਦੀਆਂ ਸਾਡੀ ਟੁੱਟ ਗਈ ਜਾਣੀ ਕਿ ਮਹੀਨਾ ਹੀ ਹੋਇਆ ਮੇਰਾ ਇੱਕ ਦੋਸਤ ਸੀਗਾ ਅਸੀਂ ਜਾਣੀ ਕਿ 30 ਸਾਲ ਤੋਂ ਸਾਡੀ ਯਾਰੀ ਦੋਸਤੀ ਸੀ ਦੋਨਾਂ ਦੀ ਵਿਆਹ ਵੀ ਅਸੀਂ 7 ਦਿਨ ਦਾ ਫਰਕ ਪਾ ਕੇ ਦੋਨਾਂ ਨੇ ਕਰਾਇਆ ਅੱਛਾ ਤੇ ਮਤਲਬ ਇੰਨਾ ਪਿਆਰ ਸੀ ਜਾਣੀ ਕਿ ਕੋਈ ਪ੍ਰੋਬਲਮ ਹੋਣ ਤੱਕ ਵੀ ਮੈਂ ਬਾਹਰ ਸੀਗਾ ਉਹਨੇ ਮੈਂ ਕਹਿਣਾ ਮੈਂ ਤੂੰ ਹੁਣੇ ਜਾ ਉਹਨੇ ਇੱਕ ਮਿੰਟ ਲਾਉਣਾ ਅੱਧੀ ਰਾਤ ਆ ਪਵਾ ਦੇ ਪਵਾ ਰਾਤ ਆ ਉਹਦੇ ਬੱਚੇ ਮੈਨੂੰ ਪਾਪਾ ਕਹਿੰਦੇ ਆ ਮੇਰੇ ਬੱਚੇ ਉਹਨੂੰ ਪਾਪਾ ਕਹਿੰਦੇ ਆ ਅੱਛਾ ਲੇਕਿਨ ਇੰਨਾ ਪਿਆਰ ਸੀ ਇੱਕ ਨਿੱਕੀ ਜੀ ਗੱਲ ਤੋਂ ਸਾਡੇ ਇੱਕ ਮਹੀਨਾ ਹੋ ਗਿਆ ਫਾਟਕ ਪੈ ਗਿਆ ਗੱਲ ਦੇ ਵਿੱਚ ਬਿਲਕੁਲ ਦੇਖੋ ਟੁੱਟਦੀਆਂ ਨੇ ਰਿਸ਼ਤੇ ਵੀ ਜਦੋਂ ਟੁੱਟ ਜਾਂਦੇ ਨੇ ਉਹ ਵੀ ਤੁਹਾਡਾ ਜਿਹੜਾ ਸੁੱਖ ਚੈਨ ਨੂੰ ਜਿਹੜਾ ਖੋ ਲੈਂਦੇ ਨੇ ਹਾਂਜੀ ਮੇਰੀ ਰਿਸ਼ਤੇਦਾਰੀ ਨਹੀਂ ਸੀ ਉਹਨਾਂ ਕੋਲ ਸਿਰਫ ਸਾਡੀ ਯਾਰੀ ਦੋਸਤੀ ਦੋਨਾਂ ਦੀ ਇੰਨਾ ਪਿਆਰ ਸੀ ਗੱਡੀ ਵੀ ਸਾਂਝੀ ਲੈਣੀ ਜਿਹੜੀ ਚੀਜ਼ ਲੈਣੀ ਇਕੱਠਿਆਂ ਨੇ ਲੈਣੀ ਕੱਪੜਾ ਲਿਆ ਤੇ ਇਕੱਠਿਆਂ ਨੇ ਲੈਣਾ ਬਿਲਕੁਲ ਜੀ ਤੇ ਉਹ ਜੀ ਇੱਕ ਨਿੱਕੀ ਜੀ ਗੱਲ ਤੇ ਮੈਂ ਥੋੜਾ ਜਿਹਾ ਮੈਂ ਵੀ ਗਰਮ ਹੋ ਗਿਆ ਗਲਤ ਬੋਲਤਾ ਉਹਨੇ ਧਰਮ ਬਦਲ ਦਿੱਤਾ ਭੈਣ ਜੀ ਜਿੱਥੋਂ ਮੈਂ ਉਹਨੂੰ ਥੋੜਾ ਜਿਹਾ ਗਲਤ ਬੋਲਤਾ ਕ੍ਰਿਸਚਨ ਬਣ ਗਿਆ ਮੇਰਾ ਰੇਡੀਓ ਵੀ ਸੁਣਦਾ ਉਹ ਸੁਣਦਾ ਵੀ ਹੋਊਗਾ ਕ੍ਰਿਸਚਨ ਬਣ ਗਿਆ ਤਾਂ ਮੈਂ ਉਹਨੂੰ ਇੱਕ ਲਫ਼ਜ਼ ਗਲਤ ਬੋਲਤਾ ਮੈਂ ਕਿਹਾ ਯਾਰ ਤੂੰ ਕਿਹੜੀ ਆ ਬੇਕੂਫਾਂ ਵਾਲੀ ਬੰਦਿਆਂ ਵਾਲੀ ਗੱਲ ਹੀ ਨੀ ਤੇਰੇ ਕੋਲ ਖੈਰ ਕੁਲਵੰਤ ਜੀ ਇਹ ਰਿਸ਼ਤੇ ਹੁੰਦੇ ਆ ਕੁਝ ਨਾਜ਼ੁਕ ਗੱਲਾਂ ਹੁੰਦੀਆਂ ਨੇ ਸੋ ਆਪਣੇ ਸ਼ਬਦ ਜਿਹੜੇ ਆ ਹਮੇਸ਼ਾ ਸਾਨੂੰ ਸੋਚ ਸਮਝ ਕੇ ਇਸਤੇਮਾਲ ਕਰਨੇ ਚਾਹੀਦੇ ਕਈ ਵਾਰ ਗੱਲ ਇੰਨੀ ਵੱਡੀ ਨਹੀਂ ਹੁੰਦੀ ਸ਼ਬਦਾਂ ਨਾਲ ਗੱਲ ਵੱਡੀ ਹੋ ਜਾਂਦੀ ਹੈ ਹਾਂ ਸ਼ਬਦਾਂ ਦੇ ਨਾਲ ਗੱਲ ਵੱਡੀ ਹੁੰਦੀ ਹੈ ਤੇ ਗੱਲ ਛੋਟੀ ਵੀ ਕੀਤੀ ਜਾਂਦੀ ਹੈ ਤੇ ਮਾਫ਼ੀ ਸ਼ਬਦ ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਵਜ਼ਨਦਾਰ ਹੁੰਦਾ ਜੇ ਸਹੀ ਤਰੀਕੇ ਦੇ ਨਾਲ ਸਹੀ ਸੋਚ ਦੇ ਨਾਲ ਤੁਸੀਂ ਇਸਤੇਮਾਲ ਕਰਦੇ ਹੋ ਤੇ ਫਿਰ ਬਹੁਤ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਨੇ ਘਰਦਿਆਂ ਨੂੰ ਘੱਲ ਕੇ ਮਾਫ਼ੀ ਵੀ ਮੰਗੀ ਉਹ ਮੇਰਾ ਫੋਨ ਨਹੀਂ ਸੁਣਿਆ ਉਹਨੇ ਉਦਾਂ ਸੁਣਦਾ ਰਿਹਾ ਮੈਂ ਗੱਲ ਨੀ ਕਰ ਰਹੀ ਬਸ ਮੇਰੀ ਤੇਰੀ ਕਹਾਣੀ ਖਤਮ ਹੋ ਗਈ ਖੈਰ ਕੁਲਵੰਤ ਜੀ ਕੋਈ ਗੱਲ ਨੀ ਸਮਾਂ ਜਿਹੜਾ ਮੈਨੂੰ ਲੱਗਦਾ ਵੀ ਵੱਡੇ ਤੁਹਾਡੇ ਜ਼ਖਮ ਭਰ ਦਿੰਦਾ ਆਉਣ ਵਾਲੇ ਸਮੇਂ ਚ ਤੁਹਾਡੇ ਮਨਾਂ ਦੀਆਂ ਇਹ ਜਿਹੜੀਆਂ ਦੂਰੀਆਂ ਨੇ ਉਹ ਠੀਕ ਹੋ ਜਾਣਗੀਆਂ
रोटी खान लगे मैं ओनू याद करदा वी केड़े मौके उन्ने मेरे एडे एडे वड्डे काम कीते ना जेड़े मेरे तो मगरों मेनू कोई फिक्र नहीं सी हुंदा ओने करदे हुंदे लै वी आ काम करदे ओने कहणा हो गया तैनू कोई टेंशन लैण दी लोड़ नहीं। बिलकुल जी, खैर कोई गल नहीं कुलवंत जी, तुहाडे इह रिश्तेयां दे विच आई दरार आ, रिश्ते टुटे ने ओह जरूर दुबारा तो बणनगे, साडियां इह दुआवां ने ते तुहाडा मन हल्का होया प्रोग्राम दे विच आके ਤੇ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਦੇ ਨਾਲ ਤੁਸੀਂ ਜੁੜੇ ਸਾਂਝ ਬਣਾਉਣ ਦੇ ਲਈ ਪ੍ਰੋਗਰਾਮ ਚ ਆਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਜੀ, ਚੀਜ਼ਾਂ ਵੀ ਟੁੱਟਦੀਆਂ ਨੇ, ਚੀਜ਼ਾਂ ਦੇ ਨਾਲ ਕਈ ਵਾਰ ਰਿਸ਼ਤੇ ਟੁੱਟ ਜਾਂਦੇ ਨੇ ਔਰ ਰਿਸ਼ਤੇ ਜਿਹੜੇ ਟੁੱਟਦੇ ਨੇ ਬੋਲਾਂ ਦੇ ਨਾਲ, ਚੀਜ਼ਾਂ ਟੁੱਟਦੀਆਂ ਨੇ ਡਿੱਗਣ ਦੇ ਨਾਲ। ਸੋ ਇਸ ਮੰਚ ਤੇ ਅੱਜ ਤੁਸੀਂ ਦੱਸਣੀਆਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੋੜੀਆਂ ਨੇ, ਕਿੰਨੇ ਕੁ ਦਿਨ ਅਫਸੋਸ ਰਿਹਾ ਤੇ ਦਿਮਾਗ ਦੇ ਵਿੱਚ ਕਿਹੜੇ ਕਿਹੜੇ ਟੁਕੜੇ ਸੰਭਾਲੇ ਹੋਏ ਨੇ। ਹੁਣ ਸਾਡੇ ਨਾਲ ਇੱਕ ਸਰੋਤੇ ਜੁੜ ਗਏ ਨੇ ਜੀ, 022 ਲਾਸਟ ਨੰਬਰ ਹੈ, ਪੌਨਿਆ ਸਾਂਝ। ਉਸ ਤੋਂ ਬਾਅਦ ਸੁਰਜੀਤ ਜੀ ਬਹਿਰੀਨ ਤੋਂ ਸਾਡੇ ਨਾਲ ਸਾਂਝ ਬਣਾ ਰਹੇ ਨੇ, ਉਹਨਾਂ ਦੇ ਵੱਲ ਜ਼ਰੂਰ ਚੱਲਾਂਗੇ ਜੀ। ਬਿਲਕੁਲ ਸੁਰਜੀਤ ਜੀ ਵੀ ਸਾਡੇ ਨਾਲ ਜੁੜ ਗਏ ਨੇ, ਪਰ ਪਹਿਲਾਂ 022 ਲਾਸਟ ਨੰਬਰ, ਸਵਾਗਤ ਜੀ ਪ੍ਰੋਗਰਾਮ ਚ ਤੁਹਾਡਾ। ਸਤਿ ਸ਼੍ਰੀ ਅਕਾਲ ਗਗਨ ਜੀ, ਮੈਂ ਦਵਿੰਦਰ ਕੌਰ ਪਿੰਡ ਹੰਬੜਾ ਗੋਸਪੁਰ ਤੋਂ ਬੋਲਦੀ ਹਾਂ ਜੀ। ਦਵਿੰਦਰ ਜੀ ਸਵਾਗਤ ਪ੍ਰੋਗਰਾਮ ਚ, ਅੱਜ ਮੈਨੂੰ ਦੇਖੋ ਗਲਾਸ ਗਲੀਸ ਕੋਲੀਆਂ ਕੁਲੀਆਂ ਤੋੜ ਕੇ ਆਏ ਹੋ। ਅੱਜ ਤਾਂ ਮੈਂ ਪਹਿਲਾਂ ਹੀ ਬੁਲਾਉਣਾ ਸ਼ੁਰੂ ਕਰ ਲਿਆ, ਮੈਂ ਕਿਹਾ ਮੇਰਾ ਤਾਂ ਕੌਲ ਹੀ ਨੀ ਲੱਗਦੀ। ਦੇਖ ਲਓ ਫਿਰ, ਅੱਜ ਤੁਸੀਂ ਪਹਿਲਾਂ ਚ ਆ ਗਏ ਹੋ, ਮਤਲਬ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ ਹੋ, 1 ਮਿੰਟ ਰਹਿ ਗਿਆ ਹਾਲੇ ਬਸ। ਸਹੀ ਗੱਲ ਹੈ ਜੀ। ਕਿਹੜੀ ਕਿਹੜੀ ਚੀਜ਼ਾਂ? 8ਵੀਂ ਕਲਾਸ ਦੇ ਵਿੱਚ ਨਾ ਗਗਨ ਜੀ, ਮੈਨੂੰ ਨਾ ਗਿੱਧੇ ਵਿੱਚੋਂ ਬਹੁਤ ਟਰਾਫੀ ਮਿਲੀ ਸੀ, ਬਹੁਤ ਪਿਆਰੀ ਸੀਗੀ ਮੈਨੂੰ ਨਾ ਪਹਿਲੀ ਟਰਾਫੀ ਮਿਲੀ ਸੀਗੀ, ਤੇ ਉਹ ਜਦੋਂ ਹਨਾ ਮੈਂ ਹੁਣ ਤੱਕ ਸੰਭਾਲ ਕੇ ਰੱਖੀ ਸੀਗੀ ਪੇਟੀ ਦੇ ਵਿੱਚ। ਮੰਮੀ ਕਹਿੰਦੇ ਚੱਲ ਤੂੰ ਨਾ ਹੁਣ ਲੈ ਜਾ ਵੀ ਆਪਣੇ ਬੱਚਿਆਂ ਨੂੰ ਦਿਖਾਈ। ਮੈਂ ਇੰਨੇ ਪਿਆਰ ਨਾਲ ਲੈ ਕੇ ਆਈ, ਇੱਕ ਦਿਨ ਸਾਫ਼ ਕਰਦਿਆ ਮੇਰੇ ਕੋਲੋਂ ਆਪ ਕੋਲੋਂ ਹੀ ਟੁੱਟ ਗਈ, ਮੈਨੂੰ ਬੜਾ ਅਫਸੋਸ ਹੋਇਆ। ਫਿਰ ਉਹਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੋਰ ਜੀ, ਹੁਣ ਲੈ ਕੇ ਆਂਦੀ ਹੈ ਜੀ ਇੱਕ ਨਾ ਹੋਰ ਟਿਊਬ ਜੀ, ਕਹਿੰਦੇ ਇਹਦੇ ਨਾਲ ਜੁੜ ਜੂ, ਜੋੜ ਲੈ ਦਿਲ ਨਾਲ ਔਰ ਇੱਕ ਗੱਲ ਹੋਰ ਦੇਖੋ ਦਵਿੰਦਰ ਜੀ, ਆਪਾਂ ਕੋਸ਼ਿਸ਼ ਬੜੀ ਕਰਦੇ ਹਾਂ, ਟਿਊਬਾਂ ਨਾਲ ਜੁੜਦੀਆਂ ਵੀ ਨਹੀਂ ਚੀਜ਼ਾਂ। ਹਾਂ ਜੀ, ਕਈ ਵਾਰੀ ਤਾਂ ਲੱਗਦਾ ਵੀ ਨਹੀਂ ਜੁੜੂਗੀ, ਪਰ ਹੌਸਲਾ ਜੇ ਦੇਈ ਜਾਂਦੇ ਸਾਰੇ, ਕਹਿੰਦੇ ਜੁੜ ਜੂਗੀ, ਹਿੰਮਤ ਰੱਖ ਤੂੰ ਜੋੜ ਤਾਂ ਸਹੀ। ਅੱਜ ਕੱਲ ਤਾਂ ਕਹਿੰਦੇ ਟੁੱਟੇ ਦਿਲ ਜੋੜ ਜਾਂਦੇ ਆ, ਤੂੰ ਇੱਕ ਇਸ ਤੋਂ ਹੀ ਘਬਰਾਈ ਜਾਂਦੀ ਆ। ਵਾਕਿਆ ਦੇ ਉਦਾਹਰਣਾਂ ਦੇਣ ਵਾਲੇ ਉਹ ਵੀ ਵਾਕਈ ਮਤਲਬ ਤਾਰੀਫ ਦੇ ਕਾਬਲ ਨੇ। ਸੋ ਗੱਲ ਸਹੀ ਆ, ਕਈ ਵਾਰ ਚੀਜ਼ ਟੁੱਟਦੀ ਆ ਨਾ ਅਸੀਂ ਬਹੁਤ ਜਿਆਦਾ ਉਦਾਸ ਹੋ ਜਾਂਦੇ ਆ, ਫਿਰ ਜਦੋਂ ਹੌਸਲਾ ਜਾ ਮਿਲ ਜਾਂਦਾ ਤੇ ਫਿਰ ਮਨ ਨੂੰ ਵੀ ਤਸੱਲੀ ਹੋ ਜਾਂਦੀ, ਨਹੀਂ ਤਾਂ ਤੁਹਾਡਾ ਦਿਲ ਦਿਮਾਗ ਤੁਹਾਨੂੰ ਬਾਰ ਬਾਰ ਉਸੇ ਜਗ੍ਹਾ ਤੇ ਲਿਜਾ ਕੇ ਖੜਾ ਕਰ ਦਿੰਦਾ ਜਿੱਥੇ ਪਰੇਸ਼ਾਨੀਆਂ ਤੁਹਾਡੇ ਦਿਮਾਗ ਚ ਘੁੰਮਦੀਆਂ ਨੇ। ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਕੋਲੀਆਂ ਗਲਾਸ ਨਹੀਂ ਤੋੜੇ? ਨਹੀਂ ਜੀ, ਕੋਲੀਆਂ ਗਲਾਸ ਨਹੀਂ ਤੋੜੇ ਜੀ ਕਦੇ। ਚਲੋ ਫਿਰ ਤੇ ਠੀਕ ਹੈ, ਕਿਉਂਕਿ ਆਲਮੋਸਟ ਸਾਡੀਆਂ ਭੈਣਾਂ ਜਿਹੜੀਆਂ ਉਹਨਾਂ ਤੋਂ ਕੋਲੀਆਂ ਗਲਾਸ ਬਹੁਤ ਟੁੱਟਦੇ ਨੇ ਕੱਚ ਦੇ, ਤੇ ਬੜਾ ਵਧੀਆ ਲੱਗਿਆ ਕਿ ਤੁਸੀਂ ਕੋਲੀਆਂ ਗਲਾਸ ਵਿੱਚ ਅਜੇ ਤੱਕ। ਚਲੋ ਫਿਰ ਤੇ ਬਹੁਤ ਵਧੀਆ ਗੱਲ ਹੈ, ਤੇ ਬਹੁਤ ਵਧੀਆ ਲੱਗਿਆ ਦਵਿੰਦਰ ਜੀ, ਤੁਸੀਂ ਹਮੇਸ਼ਾ ਐਵੇਂ ਮੁਸਕਰਾਉਂਦੇ ਰਹੋ, ਹੱਸਦੇ ਰਹੋ ਜਿੱਦਾਂ ਤੁਸੀਂ ਪ੍ਰੋਗਰਾਮ ਚਾਹੁੰਦੇ ਹੋ। ਸੋ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ। ਆਪਾਂ ਚੱਲਦੇ ਹਾਂ ਜੀ ਸੁਰਜੀਤ ਜੀ ਵੱਲ, ਜੋ ਬਹਿਰੀਨ ਤੋਂ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ, ਤੇ ਦੇਖਦੇ ਹਾਂ ਜੀ ਸੁਰਜੀਤ ਜੀ ਜਿਹੜੇ ਆ ਉਹਨਾਂ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਹੱਥੋਂ ਛੁੱਟ ਕੇ ਡਿੱਗੀਆਂ ਨੇ ਤੇ ਫਿਰ ਟੁੱਟੀਆਂ ਨੇ, ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਇਹ ਤਾਂ ਫਿਰ ਹੁਣ ਆਪਾਂ ਨੂੰ ਸਾਂਝ ਬਣਾ ਕੇ ਪਤਾ ਲੱਗੂ। ਸੋ ਸਵਾਗਤ ਸੁਰਜੀਤ ਜੀ ਪ੍ਰੋਗਰਾਮ ਚ। ਅਮਨ ਜੀ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਮੈਂ ਦੱਸਦਾ ਮੈਂ ਗਗਨ ਆ, ਸਤਿ ਸ਼੍ਰੀ ਅਕਾਲ ਸੁਰਜੀਤ ਜੀ। ਸੋਰੀ ਨਾ ਰੀ ਰਹਿ ਗਈ, ਤੁਹਾਡਾ ਉਧਰ ਹੋ ਜਾਂਦਾ ਇਧਰ ਹੋ ਜਾਂਦਾ ਨਾ ਥੋੜਾ ਗਗਨ। ਬਿਲਕੁਲ ਜੀ, ਸਮਾਂ ਮੈਨੂੰ ਵਧੀਆ ਲੱਗਦਾ, ਮੇਰਾ ਇੱਕ ਨਵਾਂ ਨਾਮ ਵੀ ਬਣ ਗਿਆ। ਚਲੋ ਜੀ, ਅਮਨ ਵੀ ਸ਼ਾਂਤੀ ਦਾ ਨਾਂ ਆ। ਹਾਂ ਬਿਲਕੁਲ। ਬਾਕੀ ਜੀ ਮੇਰੀ ਨਾ ਅਜੀਬ ਜੀ ਆ, ਇੱਕ ਅਲੱਗ ਜਿਹਾ ਕਈ ਦਾ ਮੈਂ ਹੁਣ ਲੱਗਦਾ ਵੀ ਸੁਣਾ ਵੀ ਦਵਾ, ਪਰ ਜੇ ਮੈਂ ਤਾਂ ਬਿੰਦਾਸ ਜਿਹੜੀ ਹੈਗੇ ਸੁਣਾਈ ਦਿੰਦੀ ਆ ਆਪਣੀ ਜ਼ਰੂਰ। ਮੇਰੇ ਨਾ ਜਾਣੀ ਕਿ ਜਿਹੜਾ ਪਹਿਲਾ ਪ੍ਰੇਮ ਪੱਤਰ ਸੀਗਾ ਕਿਸੇ ਨੇ ਮੈਨੂੰ ਪਾਇਆ, ਅੱਛਾ ਉਹ ਮੈਂ 10-12 ਸਾਲ ਸਾਂਭ ਕੇ ਰੱਖਿਆ, ਸ਼ਾਇਦ ਬੰਦੀ ਰੱਖਿਆ ਹੋਵੇ, ਫਿਰ ਮੈਂ ਆਪ ਹੀ ਉਹਨੂੰ ਵਿਦਾਇਗੀ ਦੇ ਦਿੱਤੀ। ਉਹ ਦੇਣ ਤੋਂ ਬਾਅਦ ਚੋਂ ਪਹਿਲਾਂ ਉਹ ਜਾਣੀ ਫਿਰ ਮੈਨੂੰ ਬੜਾ ਉਸ ਚੀਜ਼ ਦਾ ਅਫਸੋਸ ਬੜਾ ਹੋਇਆ ਯਾਰ, ਮੈਂ ਪਿਆ ਰਹਿੰਦਾ ਇੱਥੇ ਕਿਹੜਾ ਕਿਸੇ ਨੇ ਘਰਦਿਆਂ ਨੇ ਦੇਖਣਾ ਸੀਗਾ। ਚਲੋ ਉਹ ਮਗਰ ਉਹਦੀ ਫੀਲਿੰਗ ਏਦਾਂ ਦੀ ਹੁੰਦੀ ਸੀਗੀ ਜਦੋਂ ਮੈਂ ਉਹਨੂੰ ਪੜ੍ਹ ਕੇ ਏਦਾਂ ਪੜ੍ਹਨਾ ਜਿੰਨੀ ਵਾਰ ਕਿਤੇ, ਹਾਲਾਂਕਿ ਮੈਂ ਚੇਪੀਆਂ ਚੁਪੀਆਂ ਜਿਹੀਆਂ ਵੀ ਤਾਈਆਂ ਸੀਗੀਆਂ, ਤੇ ਵੀ ਹਲਕੇ ਜੇ ਆਮ ਨਾਰਮਲ ਕਾਗਜ਼ ਦੇ ਵਿੱਚ ਲਿਖਿਆ ਸੀਗਾ ਨਾ, ਉਹ ਪੜ ਕੇ ਫੀਲਿੰਗ ਹੀ ਬੜੀ ਤਾਜ਼ੀ, ਹੱਸਣ ਲੱਗ ਜਾਣਾ ਆਪਣੇ ਆਪ ਹੀ, ਉਹ ਬੜਾ ਪਰ ਉਹ ਮੈਨੂੰ ਬਾਅਦ ਵਿੱਚ ਉਸ ਚੀਜ਼ ਦਾ ਪਛਤਾਵਾ ਬੜਾ ਹੋਇਆ ਨਾ ਵੀ ਯਾਰ
ਮੈਂ ਉਹਨੂੰ ਰੱਖੀ ਰੱਖਦਾ ਫਿਰ ਕੀ ਸੀਗਾ ਚਲੋ ਪਤਾ ਹੀ ਇਹ ਚ ਕਿਹੜਾ ਕੁਛ ਸੀਗਾ ਮਗਰ ਉਹ ਇੱਕ ਜਿੰਦਗੀ ਦਾ ਪਛਤਾਵਾ ਹਜੇ ਤੱਕ ਵੀ ਹੁੰਦਾ ਯਾਰ ਉਹ ਦੇਖ ਕੇ ਤੁਸੀਂ ਆਪਣੇ ਉਹ ਟਾਈਮ ਚ ਪਹੁੰਚ ਜਾਂਦੇ ਸੀਗੇ ਉਸ ਟਾਈਮ ਉਹ ਫੀਲਿੰਗ ਹੀ ਅਲੱਗ ਹੁੰਦੀ ਹੈ ਨਾ ਜਾਣੀ ਉਹ ਮੈਨੂੰ ਮੇਰੀ ਜਿਹੜੇ ਹੱਥੋਂ ਕਹਿ ਰਹੇ ਵੀ ਆਪ ਹੀ ਤੋੜੀ ਹੋਈ ਚੀਜ਼ ਜਾਂ ਆਪ ਹੀ ਇੱਕ ਵਿਦਾਇਗੀ ਕਰੀ ਚੀਜ਼ ਉਹ ਉਸ ਚੀਜ਼ ਦਾ ਮੈਨੂੰ ਦਿਮਾਗ ਤੇ ਜਾਦੂ ਹੀ ਅਸਰ ਕਰਦੇ ਨੇ ਤੇ ਉਹ ਵਾਕਈ ਜਦੋਂ ਆਪਾਂ ਉਹਨਾਂ ਨੂੰ ਦੂਰ ਕਰ ਲੈਂਦੇ ਫਿਰ ਅਹਿਸਾਸ ਤੇ ਬਾਕੀ ਮਨ ਚ ਆਉਂਦਾ ਕਿ ਕਾਸ਼ ਉਹ ਸਾਡੇ ਕੋਲ ਇਹ ਲਮਹੇ ਸਾਡੀ ਅਸੀਂ ਜਦੋਂ ਜਵਾਨ ਅਵਸਥਾ ਜੋ ਨਿਕਲਦੇ ਹਾਂ ਤਕਰੀਬਨ ਸਾਰੇ ਗੁਜਰੇ ਹੁੰਦੇ ਕੋਈ ਬਹੁਤੇ ਗੁਜਰੇ ਕੋਈ ਥੋੜਾ ਮਗਰ ਉਹ ਲੰਮੇ ਜਦੋਂ ਤੁਹਾਡੇ ਸਾਹਮਣੇ ਦੁਬਾਰਾ ਆਉਂਦੇ ਆ ਤਾਂ ਉਹਦਾ ਅਹਿਸਾਸ ਉਹਦਾ ਮਾਨਣਾ ਇੱਕ ਫੀਲਿੰਗ ਹੀ ਅਲੱਗ ਹੈ ਜੀ ਬਹੁਤ ਵਧੀਆ ਲੱਗਦਾ ਹੁੰਦਾ ਬਾਕੀ ਇੱਕ ਜੀ ਮੇਰੇ ਨਾ ਸਕੂਟਰ ਸੀਗਾ ਸਾਡੇ ਬਜਾਜ ਤੇ ਜਾਣੀ ਕਿ ਜਦੋਂ ਉਹਦੇ ਉੱਤੇ ਸ਼ੋਅ ਬਹੁਤ ਮਾਰੀ ਅਸੀਂ ਪਿੰਡ ਚ ਸਾਡੇ ਹੁੰਦਾ ਸੀਗਾ ਤੇ ਦੋ ਤਿੰਨ ਕੁ ਹੋਰ ਹੁੰਦੇ ਸੀਗੇ ਬਸ ਉਹ ਜਦੋਂ ਮੈਂ ਬਾਹਰ ਆ ਗਿਆ ਨਾ ਘਰਦਿਆਂ ਨੇ ਪਿੱਛੋਂ ਵੇਚ ਦਿੱਤਾ ਉਹ ਅੱਛਾ ਵੇਚ ਕੇ ਤੇ ਮੋਟਰਸਾਈਕਲ ਜਦੋਂ ਕਿ ਨਵੇਂ ਨਵੇਂ ਆਏ ਸੀਗੇ ਫੈਸ਼ਨ ਹੀਰੋ ਹੋਂਡੇ ਦਾ ਤੇ ਉਹ ਲੈ ਲਿਆ ਫੈਸ਼ਨ ਇਹਨਾਂ ਨੇ ਇੱਕ ਤਾਂ ਮੈਨੂੰ ਇਹ ਮੋਟਰਸਾਈਕਲ ਇੰਨਾ ਆਉਂਦਾ ਇੰਨਾ ਚਲਾਉਣਾ ਇੱਕ ਮੇਰੀ ਜਿਹੜੀ ਰੀਝ ਸੀਗੀ ਉਹ ਸ਼ੌਕ ਉਹਦੇ ਉੱਪਰ ਜਿਹੜਾ ਮੈਂ ਬੜਾ ਉਹਨੂੰ ਮਿਸ ਕਰਿਆ ਜਾ ਕੇ ਜਦ ਮੈਂ ਛੁੱਟੀ ਗਿਆ ਨਾ ਤੇ ਮੈਂ ਘਰਦਿਆਂ ਨੂੰ ਕਹਿੰਦੇ ਉਹ ਤਾਂ ਅਸੀਂ ਵੇਚ ਦਿੱਤਾ ਪਹਿਲਾਂ ਨੀ ਦੱਸਿਆ ਵੀ ਵੇਚਿਆ ਚਲੋ ਮੈਂ ਕਿਹਾ ਯਾਰ ਖੜਾ ਵੀ ਉਹ ਤੇ ਮੈਂ ਨੀ ਆਹ ਚਲਾਉਣਾ ਹੈਗਾ ਮੈਨੂੰ ਤਾਂ ਜਮਾ ਹੀ ਨੀ ਚੰਗਾ ਲੱਗਦਾ ਹੈਗਾ ਜਾਣੀ ਮੈਂ ਉਹ ਦੂਸਰਾ ਵੀ ਕਿਸੇ ਦਾ ਮੰਗ ਕੇ ਵੀ ਲਿਆਂਦਾ ਜਾਣੀ ਰਿਸ਼ਤੇਦਾਰ ਦਾ ਹੀ ਵੀ ਮੈਂ ਤਾਂ ਉਹ ਲਿਆਣਾ ਮੋਟਰਸਾਈਕਲ ਪਰ ਉਹ ਜਿਹੜੀ ਫੀਲਿੰਗ ਆਪਣੇ ਆਲੇ ਤੇ ਸੀਗੀ ਨਾ ਵੀ ਜਿਹਦਾ ਸ਼ੋਅ ਉਹਦੀ ਉਹਦੇ ਚਲਾਉਣ ਦਾ ਉਹ ਆਨੰਦ ਜਾਂ ਉਹ ਉਹਨੂੰ ਬੜਾ ਮਿਸ ਕਰਿਆ ਕਿ ਯਾਰ ਜਦੋਂ ਛੋਟੇ ਸੀਗੇ ਸਕੂਲ ਚ ਵੀ ਕਈ ਦਫਾ ਨਾ ਟੋਰ ਦਿਖਾਣੀ ਸਾਡੇ ਸਕੂਟਰ ਦਾ ਜਾਂ ਮੁੰਡਿਆਂ ਨੂੰ ਵੀ ਦਿਖਾਣੀ ਉਹ ਬੈਠਣਾ ਉਹ ਇੱਕ ਉਹਦੀ ਫੀਲਿੰਗ ਹੀ ਅਲੱਗ ਸੀਗੀ ਤੇ ਉਹਨੂੰ ਚੀਜ਼ ਨੂੰ ਬੜਾ ਮਿਸ ਕਰਦੇ ਆ ਕਿ ਜਦੋਂ ਉਹ ਚਲਾ ਗਿਆ ਬਾਕੀ ਇਹੀ ਹੈ ਜੀ ਬਾਕੀ ਹੋਰ ਬਹੁਤ ਜ਼ਿੰਦਗੀ ਛੋਟੀਆਂ ਮੋਟੀਆਂ ਚੀਜ਼ਾਂ ਹੈ ਜਿਹੜੀਆਂ ਤੁਹਾਡੇ ਜਾਣੀਆਂ ਆਉਣੀਆਂ ਪਰ ਉਹਦੀ ਲਿਸਟ ਲੰਬੀ ਹੋ ਜਾਣੀ ਤੇ ਮੈਂ ਦੋ ਦੱਸ ਦਿੰਦਾ ਜੀ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਸਰ ਬਿਲਕੁਲ ਬਹੁਤ ਵਧੀਆ ਲੱਗਿਆ ਸਰ ਜੀ ਜੀ ਜ਼ਿੰਦਗੀ ਦੀਆਂ ਬਹੁਤ ਹੀ ਅਹਿਮ ਤੇ ਖਾਸ ਲਮਹੇ ਜਿਨ੍ਹਾਂ ਦੀ ਸਾਂਝ ਤੁਸੀਂ ਇਸ ਮੰਚ ਤੇ ਪਾਈ ਸੋ ਬਿਲਕੁਲ ਸਾਡੀ ਜ਼ਿੰਦਗੀ ਚ ਨਾ ਬੜਾ ਖਜ਼ਾਨਾ ਹੁੰਦਾ ਪਰ ਹਾਂ ਜਦੋਂ ਕਿਤੇ ਸਮਾਂ ਮਿਲਦਾ ਨਾ ਫੇਰ ਅਸੀਂ ਉਸ ਖਜ਼ਾਨੇ ਵੱਲ ਝਾਤ ਮਾਰਦੇ ਹਾਂ ਤੇ ਜਿਹੜੇ ਇਸ ਵੇਲੇ ਚੱਲ ਰਹੇ ਜ਼ਿੰਦਗੀ ਦੇ ਪਲ ਹੁੰਦੇ ਨੇ ਉਹ ਵੀ ਸੁਹਾਣੇ ਹੋ ਜਾਂਦੇ ਨੇ ਸੋ ਬਹੁਤ ਸਾਰੀਆਂ ਚੀਜ਼ਾਂ ਬਹੁਤ ਸਾਰੀਆਂ ਗੱਲਾਂ ਸਮੇਂ ਦੇ ਨਾਲ ਜੁੜੀਆਂ ਹੁੰਦੀਆਂ ਨੇ ਪਰ ਤੁਹਾਡੇ ਦਿਲ ਦਿਮਾਗ ਨੂੰ ਤਰੋ ਤਾਜ਼ਾ ਕਰ ਦਿੰਦੀਆਂ ਨੇ ਸੋ ਕਦੇ ਘਰੇ ਬੈਠੇ ਹੋਈਏ ਪੁਰਾਣੀ ਐਲਬਮ ਜਦੋਂ ਖੋਲ ਲਈਏ ਤਾਂ ਦੁਬਾਰਾ ਲੱਗਦਾ ਨਾ ਕਿ ਅਸੀਂ ਸਕੂਲ ਦੇ ਉਹਨਾਂ ਛੋਟੇ ਛੋਟੇ ਕਮਰਿਆਂ ਦੇ ਵਿੱਚ ਛੋਟੇ ਛੋਟੇ ਤੱਪਣਾ ਕੋਲ ਪਹੁੰਚ ਗਿਆ ਸੋ ਉਹ ਚੀਜ਼ਾਂ ਵੀ ਆਪਣੇ ਆਪ ਦੇ ਵਿੱਚ ਖਾਸ ਹੁੰਦੀਆਂ ਨੇ ਤੇ ਕਿਤੇ ਕੋਈ ਚੀਜ਼ ਟੁੱਟ ਜੇ ਤੇ ਕਿਆ ਬਾਤ ਹੈ ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਜਿਹੜਾ ਸਕੂਨ ਉਦੋਂ ਮਿਲਦਾ ਸੀ ਜਦੋਂ ਮਾਸਟਰ ਦਾ ਡੰਡਾ ਟੁੱਟ ਜਾਂਦਾ ਸੀ ਕਿ ਹੁਣ ਦੁਬਾਰਾ ਕਿਸੇ ਦੇ ਹੱਥਾਂ ਦੇ ਜਿਹੜੇ ਆ ਫਿਰ ਡੰਡੇ ਨੀ ਪੈਣੇ ਹੈ ਨਾ ਫਿਲਹਾਲ ਸਾਡੇ ਨਾਲ ਜਸਵੀਰ ਜੀ ਜੁੜ ਗਏ ਨੇ ਜਸਵਿੰਦਰ ਜੀ ਵਿਨੀਪੈਗ ਤੋਂ ਪ੍ਰੋਗਰਾਮ ਦੇ ਨਾਲ ਜੁੜ ਰਹੇ ਨੇ ਮਾਨ ਆਂਟੀ ਜੀ ਜਿਹੜੇ ਉਹਨਾਂ ਦੀ ਵੀ ਕਾਲ ਸਾਡੇ ਕੋਲ ਸ਼ੋਅ ਹੋ ਰਹੀ ਹੈ ਬਹੁਤ ਸਾਰੇ ਮੈਸੇਜਸ ਮੇਰੇ ਕੋਲ ਆਏ ਨੇ ਜਿਨ੍ਹਾਂ ਦੀ ਆਪਾਂ ਸਾਂਝ ਪਾਉਣੀ ਹੈ ਸੋ ਇਸ ਵੇਲੇ ਜਗਸੀਰ ਜੀ ਜੁੜੇ ਨੇ ਜੀ ਚੱਕ ਬਖਤੂ ਤੋਂ ਆਓ ਪਾਉਂਦੇ ਹਾਂ ਜਗਸੀਰ ਜੀ ਦੇ ਨਾਲ ਸਾਂਝ ਕਿਹੜੀ ਖਾਸ ਗੱਲ ਲੈ ਕੇ ਆਏ ਨੇ ਸੋ ਸਵਾਗਤ ਜਗਸੀਰ ਜੀ ਮੈਨੂੰ ਲੱਗਦਾ ਜਗਸੀਰ ਜੀ ਦੀ ਕਾਲ ਜਿਹੜੀ ਹੈ ਉਹ ਕਨੈਕਟ ਨਹੀਂ ਹੋ ਰਹੀ ਹੈ ਖੈਰ ਦੁਬਾਰਾ ਜੁੜਦੇ ਹਾਂ ਇੱਕ ਹੋਰ ਨੰਬਰ ਸਾਡੇ ਕੋਲ ਹਾਂਗਕਾਂਗ ਤੋਂ ਸ਼ੋਅ ਹੋ ਰਿਹਾ ਸਵਾਗਤ ਜੀ ਤੁਹਾਡਾ ਕੌਣ ਬੋਲ ਰਹੇ ਹੋ ਹੈਲੋ ਹਾਂਜੀ ਬਹੁਤ ਬਹੁਤ ਸਵਾਗਤ 257 ਲਾਸਟ ਨੰਬਰ ਹੈ ਤੁਹਾਡਾ ਹੈਲੋ ਲੱਗਦਾ ਜੀ ਸਾਡੇ ਨਾਲ ਸਰੋਤੇ ਕਨੈਕਟਡ ਨੇ ਪਰ ਉਹਨਾਂ ਕੋਲੇ ਆਵਾਜ਼ ਮੇਰੀ ਜਿਹੜੀ ਨਹੀਂ ਜਾ ਰਹੀ ਹੈ ਤੇ ਫਿਰ ਹੁਣ ਆਪਾਂ ਇਹੀ ਕਹਿ ਸਕਦੇ ਹਾਂ ਕਿ ਤੁਸੀਂ ਦੁਬਾਰਾ ਤੋਂ ਪ੍ਰੋਗਰਾਮ ਚ ਕਾਲ ਮਿਲਾ ਕੇ ਸਾਂਝ ਬਣਾਇਓ 257 ਲਾਸਟ ਨੰਬਰ ਸੀ ਸੋ ਆਪਾਂ ਹੁਣ ਇਸ ਵੇਲੇ ਚੱਲਦੇ ਹਾਂ ਜਸਵਿੰਦਰ ਜੀ ਵੱਲ ਜੋ ਵਿਨੀਪੈਗ ਤੋਂ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ ਫਿਰ ਆਪਾਂ ਜਗਸੀਰ ਜੀ ਵੱਲ ਵੀ ਆਵਾਂਗੇ ਜਗਸੀਰ ਜੀ ਦੀ ਆਵਾਜ਼ ਜਿਹੜੀ ਹੈ ਸਾਡੇ ਕੋਲ ਨਹੀਂ ਆ ਰਹੀ ਹੈ ਸੋ ਹੋ ਸਕਦਾ ਲਾਈਨ ਦੇ ਵਿੱਚ ਕੋਈ ਦਿੱਕਤ ਹੋਵੇ ਸੋ ਸਵਾਗਤ ਜਸਵਿੰਦਰ ਜੀ ਪ੍ਰੋਗਰਾਮ ਚ ਜੀ ਮੈਡਮ ਸਤਿ ਸ੍ਰੀ ਅਕਾਲ ਉਹ ਮੈਂ ਤਾਂ ਸੁਰਜੀਤ ਸਿੰਘ ਬੈਰੀ ਵਾਲੇ ਮੁੰਡੇ ਨੂੰ ਕਹੂੰਗਾ ਬਈ ਖਾਲਸੇ ਦਾ ਕੰਮ ਨਾ ਪਿੱਛੇ ਮੁੜਨਾ ਨੀ ਉਹ ਪ੍ਰੇਮ ਜਦੋਂ ਛੁੱਟੀ ਜਾਏਗਾ ਪ੍ਰੇਮਿਕਾ ਇੱਥੇ ਹੀ ਰਹਿੰਦੀ ਹੋਣੀ ਹੈ ਕਿਤੇ ਇਸੇ ਦੁਨੀਆਂ ਚ ਉਹਨੂੰ ਕਹਿੰਦੇ ਦੁਬਾਰਾ ਚਿੱਠੀ ਪਾ ਦੇ ਉਹਨੂੰ ਸ਼ੀਸ਼ੇ ਚ ਜੜਾ ਲਈ ਭਾਈ ਪਰ ਜਸਵਿੰਦਰ ਜੀ ਜਦੋਂ ਸਮਾਂ ਲੰਘਦਾ ਨਾ ਸਮਾਂ ਤੁਹਾਨੂੰ ਬਹੁਤ ਜ਼ਿਆਦਾ ਬਦਲ ਦਿੰਦਾ ਸੋ ਤੁਸੀਂ ਕਿਹੜੀਆਂ ਚੀਜ਼ਾਂ ਤੋੜੀਆਂ ਨੇ ਜ਼ਿੰਦਗੀ ਦੀਆਂ ਜਿਹੜੀਆਂ ਤੁਹਾਡੇ ਨਾਲ ਨੇ ਅੱਜ ਵੀ ਬਾਈ ਗਗਨ ਇੱਕ ਚੀਜ਼ ਦੱਸੂਗਾ ਮੈਂ ਮਤਲਬ ਸਾਡੇ ਘਰ ਦੇ ਵਿੱਚ ਕੀ ਸਾਡੇ ਪਿੰਡ ਦੇ ਵਿੱਚ ਮੈਂ ਇੰਨਾ ਸਾਊ ਗੰਡਾ ਕਿ ਮੈਂ ਕੁਛ ਵੀ ਤੋੜਿਆ ਨਹੀਂ ਅੱਜ ਤੱਕ ਅੱਛਾ ਕੀ ਬਾਤ ਹੈ ਅੱਛਾ ਦੂਜੇ ਮੈਂ ਉਹਨਾਂ ਨੂੰ ਕਹੂੰਗਾ ਧੰਨਾ ਸਿੰਘ ਨੂੰ ਜਿਹੜਾ ਐਸਕੌਟ 37 ਦਾ ਸੀਗਾ ਨਾ ਕਰਲੋਸਕਰ ਦੇ ਇੰਜਣ ਹੁੰਦੇ ਸੀ ਉਹਦੇ ਵਿੱਚ ਉਹ ਮਿਲ ਜਾਏਗਾ ਇਹਨਾਂ ਨੂੰ ਪਰ
ਪਰ ਓਹਦੇ ਹੁਣ ਰੇਟ ਮਿਲਣ ਨਾਲ 11-12 ਲੱਖ ਰੁਪਏ ਲੈਣਗੇ ਪੰਜਾਬ ਦੇ ਵਿਚ ਮਿਲਦੇ ਨੇ ਐਂਟੀਕ ਟਰੈਕਟਰ ਮਿਲਦੇ ਨੇ ਹਾਂ ਮਿਲਦੇ ਹੈਗੇ ਨੇ ਪਰ ਰੁਪਈਏ ਓਹਨਾ ਨੇ 11-12 ਲੱਖ ਲੈ ਲੈਣਾ ਦੇਖ ਲੈਣਾ ਆਪਣਾ ਮਿਲਣ ਦਾ ਵੀ ਹਾਂਜੀ ਕਾਫੀ ਕਾਫੀ ਮਹਿੰਗੇ ਮਹਿੰਗੇ ਦਿੰਦੇ ਨੇ ਓਹਨਾ ਬਿਲਕੁਲ ਨਵਾਂ ਬਣਾ ਕੇ ਦਿੰਦੇ ਐਸਕੌਰਟ ਦੇ ਜਿਹੜੇ 37 ਦੇ ਟਰੈਕਟਰ ਧੰਨਾ ਸਿੰਘ ਕਹੇ ਨੇ ਜਿਨ੍ਹਾਂ ਲੋਕਾਂ ਕੋਲੋਂ ਸੀਗੇ ਓਹਨਾ ਨੇ ਬਾਕੀ ਜ਼ਮੀਨਾਂ ਵਧਾਈਆਂ ਸਾਡੇ ਪਿੰਡ ਵੀ 2-3 ਸੀਗੇ ਤੇ ਅੱਛਾ ਗਗਨ ਮੇਰੇ ਚਾਚੇ ਨੇ ਨਾ ਟਰੈਕਟਰ ਲਿਆ ਸੀ 78 ਦੇ ਵਿਚ ਸਵਰਾਜ 735 ਅੱਛਾ ਨਵਾਂ ਉਹ ਅਜੇ ਵੀ ਹੈਗਾ ਫਿਲਹਾਲ ਉਹ ਚੱਲਦਾ ਟਰੈਕਟਰ ਤੇ ਹੁਣ ਜੌਨ ਡੀਅਰ ਵੀ ਹੈਗਾ ਇੱਕ ਪਰ ਉਹ ਟਰੈਕਟਰ ਉਹਨਾਂ ਨੇ ਰੱਖਿਆ ਕਿਉਂਕਿ ਉਹਦੇ ਨਾਲ ਵੀ ਜ਼ਮੀਨ ਕਾਫੀ ਬਣਾਈ ਇੱਕ ਵਾਰ ਮੇਰਾ ਛੋਟਾ ਬ੍ਰਦਰ ਨਾ ਛੁੱਟੀ ਗਿਆ ਹੋਇਆ ਉੱਥੇ ਸੰਗਰੂਰ ਛੁੱਟੀ ਕੱਟਣ ਲਈ ਤੇ ਇਹ ਜਿਹੜਾ ਟੋਕਾ ਕਰ ਦਿੰਦੇ ਨਾ ਆਪਣੇ ਡੰਗਰਾਂ ਲਈ ਬਾਜਰੇ ਵਗੈਰਾ ਦਾ ਤੇ ਉਹ ਟਰੈਕਟਰ ਦੇ ਨਾਲ ਕਰਨ ਲੱਗ ਗਏ ਜੋੜ ਕੇ ਮਸ਼ੀਨ ਨੂੰ ਹਨਾ ਤੇ ਉਹਨਾਂ ਦਾ ਨੌਕਰ ਚਲਾ ਰਿਹਾ ਸੀ ਇਹ ਮੇਰਾ ਭਾਈ ਕਹਿੰਦਾ ਚੱਲ ਬੈਕ ਕਰ ਉਹਦਾ ਟਰੈਕਟਰ ਦਾ ਨਾ ਮੂਹਰਲਾ ਟਾਇਰ ਟਰੱਕ ਦੇ ਵਿਚ ਫਸ ਗਿਆ ਉਹ ਜੋੜ ਮਰੀ ਗਿਆ ਤੇ ਟਰੈਕਟਰ ਵਿਚਾਲੇ ਤੋੜਤਾ ਟੁੱਟ ਗਿਆ ਅੱਛਾ ਗੱਬੇ ਉਹ ਟਰੈਕਟਰ ਟੁੱਟ ਗਿਆ ਉਹ ਨੌਕਰ ਤਾਂ ਉੱਥੇ ਹੀ ਛੱਡ ਕੇ ਭੱਜ ਗਿਆ ਦੋ ਇੱਕ ਹਫ਼ਤਾ ਮੁੜਿਆ ਹੀ ਨੀ ਉਹਦਾ ਪਤਾ ਹੀ ਨੀ ਲੱਗਿਆ ਕਿੱਥੇ ਆ ਫਿਰ ਉਹਨਾਂ ਦੇ ਘਰਦਿਆਂ ਨੂੰ ਕਿਹਾ ਬਈ ਯਾਰ ਉਹ ਕੋਈ ਗੱਲ ਨੀ ਅਸੀਂ ਕੁਛ ਨੀ ਕਹਿੰਦੇ ਕਿਤੇ ਮਰਮੋਰੀ ਨਾ ਜਾਵੇ ਵੀ ਕੁਛ ਨੀ ਹੋਇਆ ਟੁੱਟਿਆ ਹੀ ਆ ਫਿਰ ਜੁੜ ਜੂਗਾ ਨਾ ਉਹ ਫੇਰ ਜੀ ਲੈ ਗਿਆ ਉਹਨੂੰ ਮਿਸਤਰੀ ਬੁਲਾ ਕੇ ਉਹਨੂੰ ਟਰੈਕਟਰ ਫੇਰ ਉਹ ਚੱਲਦਾ ਟਰੈਕਟਰ ਹਨਾ ਤੇ ਹੁਣ ਉਹ ਮੇਰੇ ਚਾਚੇ ਦੇ ਮੁੰਡੇ ਨੇ ਕੀ ਕੀਤਾ ਦੁਬਾਰਾ ਉਹਨੂੰ ਮਕੈਨੀਕਲ ਇੰਜੀਨੀਅਰ ਆ ਉਹ ਘਰੇ ਹੀ ਉਹਨੇ ਸਾਰਾ ਉਹਨੂੰ ਨਵਾਂ ਕਰਕੇ ਹੁਣ ਐਨ ਸ਼ੋਅ ਦੇ ਵਿਚ ਮਤਲਬ ਚੱਲਦਾ ਵੀ ਹੈਗਾ ਉਹਨੂੰ ਲੈ ਕੇ ਜਾਂਦੇ ਨੇ ਇੱਕ ਸਾਡੇ ਘਰੇ 1967 ਮਾਡਲ ਰਾਜਦੂਤ ਹੈ ਗਗਨ ਮੇਰੇ ਫਾਦਰ ਸਾਹਿਬ ਕੋਲ 71 ਦੇ ਵਿਚ ਆਇਆ ਸੀ ਉਹ ਤੇ ਉਹ ਪਿਛਲੇ 20 ਸਾਲਾਂ ਤੋਂ ਖੜਾ ਸੀ ਇਸ ਵਾਰ ਮੈਂ ਉਹਦੇ ਤੇ 30,000 ਰੁਪਿਆ ਲਾ ਕੇ ਉਹਨੂੰ ਚਾਲੂ ਕਰਤਾ ਜੀ ਮਤਲਬ ਉਹ ਚੱਲਦਾ ਉਹ ਕਿਆ ਬਾਤ ਹੈ ਸੋ ਬਿਲਕੁਲ ਜਿਤੇਂਦਰ ਜੀ ਪੁਰਾਣੀ ਚੀਜ਼ਾਂ ਨੇ ਜਿਹੜੀਆਂ ਹੁਣ ਅੱਜ ਕੱਲ ਰੀਸਟੋਰ ਹੋ ਜਾਂਦੀਆਂ ਨੇ ਰੀਸਟੋਰ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਇਸਤੇਮਾਲ ਵੀ ਲੈ ਸਕਦੇ ਹਾਂ ਔਰ ਇਸਤੇਮਾਲ ਕਰਨ ਦੇ ਨਾਲ ਨਾਲ ਉਹਨਾਂ ਨੂੰ ਸੰਭਾਲ ਕੇ ਵੀ ਰੱਖ ਸਕਦੇ ਹਾਂ ਤੇ ਯਾਦਾਂ ਜਿਹੜੀਆਂ ਨੇ ਉਹ ਤੇ ਬਿਲਕੁਲ ਉਹਦੇ ਨਾਲ ਪੂਰੀ ਗੂੜੀ ਸਾਂਝ ਬਣਾ ਕੇ ਰੱਖਦੀਆਂ ਨੇ ਸੋ ਬਹੁਤ ਵਧੀਆ ਲੱਗਿਆ ਤੁਸੀਂ ਬੜੀਆਂ ਸਾਰੀਆਂ ਚੀਜ਼ਾਂ ਨੇ ਪੁਰਾਣੇ ਸਮੇਂ ਦੀਆਂ ਜਿਹੜੀਆਂ ਰੀਸਟੋਰ ਕਰਕੇ ਆਪਣੇ ਘਰੇ ਰੱਖੀਆਂ ਹੋਈਆਂ ਨੇ ਤੇ ਬਾਕੀ ਹਾਂਜੀ ਸਾਡੇ ਘਰੇ ਚਰਖਾ ਮਧਾਣੀ ਵੀ ਪਿਆ ਪਰ ਉਹ ਮੁੰਡੇ ਨੂੰ ਮੱਖਣ ਸਿੰਘ ਨੂੰ ਨਹੀਂ ਦੇਣੀ ਆਈਆਂ ਅੱਛਾ ਬਸ ਠੀਕ ਹੈ ਤੇ ਪਰ ਤੁਸੀਂ ਟੁੱਟਣ ਵਾਲੀ ਤਾਂ ਕੋਈ ਚੀਜ਼ ਦੱਸ ਕੇ ਨਹੀਂ ਗਏ ਮੈਂ ਤਾਂ ਅੱਜ ਟੁੱਟਣ ਵਾਲੀਆਂ ਚੀਜ਼ਾਂ ਦਾ ਵਿਸ਼ਾ ਲੈ ਕੇ ਆਈ ਸੀ ਮੇਰੇ ਬੇਟੇ ਨੇ ਤੋੜੀ ਗੱਡੀ ਇੱਥੇ ਹੋਂਡਾ CRV ਹਨਾ ਅੱਛਾ ਉਹਦਾ ਮੈਨੂੰ ਜਰੂਰ ਦੁੱਖ ਹੋਇਆ ਸੀ ਪਰ ਚੱਕਰ ਕੀ ਹੋਇਆ ਕਿਉਂਕਿ ਉਹ ਇੰਨੀ ਜ਼ੋਰ ਨਾਲ ਟੁੱਟ ਗਈ ਗੱਡੀ ਅਸੀਂ ਕਿਹਾ ਚਲੋ ਬੇਟਾ ਠੀਕ ਹੈ ਠਾਕ ਹੈ ਵੀ ਗੱਡੀ ਦਾ ਹੋਰ ਆ ਜੂ ਬੀਮਾ ਮਿਲ ਜਾਂਦਾ ਨਾ ਇਸ ਲਈ ਜਿਹੜੀਆਂ ਚੀਜ਼ਾਂ ਜਿਵੇਂ ਕੋਈ ਆਪਣੇ ਮਸ਼ੀਨਾਂ ਹੈਗੀਆਂ ਟੁੱਟ ਵੀ ਗਈਆਂ ਇਹਨਾਂ ਦਾ ਜ਼ਿਆਦਾ ਫਿਕਰ ਨਾ ਕਰੋ ਬਿਲਕੁਲ ਜੀ ਬਹੁਤ ਬਹੁਤ ਸ਼ੁਕਰੀਆ ਜਸਵਿੰਦਰ ਜੀ ਸੋ ਗੱਲ ਬਿਲਕੁਲ ਸਹੀ ਹੈ ਚੀਜ਼ਾਂ ਜਿਹੜੀਆਂ ਨੇਗੀਆਂ ਉਹ ਦੁਬਾਰਾ ਵੀ ਬਣ ਜਾਂਦੀਆਂ ਨੇ ਪਰ ਬੰਦੇ ਤੇ ਰਿਸ਼ਤੇ ਜਿਹੜੇ ਟੁੱਟ ਜਾਂਦੇ ਨੇ ਨਾ ਉਹਨਾਂ ਨੂੰ ਦੁਬਾਰਾ ਸਮੇਟਣਾ ਸਹੇਜਣਾ ਬਹੁਤ ਔਖਾ ਹੈ ਸੋ ਇਸ ਪ੍ਰੋਗਰਾਮ ਦੇ ਵਿਚ ਸਾਡੇ ਬਹੁਤ ਸਾਰੇ ਸਰੋਤੇ ਨੇ ਜਿਹੜੇ ਮੈਸੇਜਸ ਦੇ ਜ਼ਰੀਏ ਵੀ ਜੁੜੇ ਨੇ 1717 ਨੰਬਰ ਮੇਰੇ ਕੋਲ ਸ਼ੋਅ ਹੋ ਰਿਹਾ ਮੋਸਟ ਪ੍ਰੋਬੇਬਲੀ ਇਸ ਨੰਬਰ ਤੇ ਭੀਮ ਸੈਨ ਜੀ ਹੋਣਗੇ ਸੋ ਆਪਾਂ ਵੇਖਦੇ ਹਾਂ ਜੀ ਕੌਣ ਨੇ ਇਸ ਵੇਲੇ ਜਿਨ੍ਹਾਂ ਦੀ ਸਾਂਝ ਸਾਡੇ ਨਾਲ ਇਸ ਮੰਚ ਤੇ ਬਣੀ ਹੈ ਜਸਵੀਰ ਜੀ ਲਗਾਤਾਰ ਦੁਬਾਰਾ ਸਾਂਝ ਬਣਾਉਣ ਦੀ ਕੋਸ਼ਿਸ਼ ਬਹੁਤ ਜਲਦ ਆਉਂਦੇ ਹਾਂ ਤੁਹਾਡੇ ਵੱਲ ਸੁਸਵਾਗਤ ਜੀ ਪ੍ਰੋਗਰਾਮ ਚ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸੁਣਨ ਵਾਲੇ ਸਾਰੇ ਦੋਸਤਾਂ ਨੂੰ ਅਨੀਕੇਤ ਕਰ ਪਿਆਰ ਭਾਈ ਨਮਸਕਾਰ ਸਤਿ ਸ਼੍ਰੀ ਅਕਾਲ ਜੀ ਤੇ ਮੈਂ ਜੀ ਸੁਣ ਕੇ ਰਾਜੀ ਜੀ ਆਉਣਾ ਨੀ ਜੀ ਜਸਵਿੰਦਰ ਜੀ ਦੀ ਗੱਲ ਸੁਣ ਕੇ ਮੈਂ ਆਇਆ ਉਹ ਕਹਿੰਦਾ ਮੈਂ ਜ਼ਿੰਦਗੀ ਕੋਈ ਚੀਜ਼ ਕਿਤੇ ਤੋੜੀ ਨੀ ਠੀਕ ਹੈ ਜੀ ਇਹਨੇ ਮੇਰਾ ਚਾਹ ਦਾ ਕੋਕਾ ਤੋੜਤਾ ਠੀਕ ਹੈ ਮੈਂ ਜ਼ਿੰਦਗੀ ਚਾਹ ਕਿਤੇ ਚੀਜ਼ ਜੋੜੀ ਨੀ ਮੁੜ ਕੇ ਉਹ ਜੁੜਿਆ ਨੀ ਤਾਂ ਉਦੋਂ ਬਾਅਦ ਕੀ ਹੈ ਜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਟੁੱਟਣ ਦੀ ਗੱਲ ਤਾਂ ਵਿਸ਼ਾ ਟੁੱਟਣ ਦਾ ਵੀ ਇੱਕ ਮੈਂ 2004 ਦੇ ਵਿਚ ਮੋਟਰਸਾਈਕਲ ਲਿਆ ਸੀਗਾ ਠੀਕ ਹੈ ਜੀ ਜਿਹਦਾ ਨੰਬਰ ਸੀ 3234 ਦੋ ਚੀਜ਼ਾਂ ਮੇਰੇ ਸੋਚ ਕੇ ਨਿਕਲ ਚੁੱਕੇ ਨੇ ਜੀ ਚਲੋ ਇੱਕ ਤਾਂ ਹਲੇ ਵੀ ਘਰ ਚ ਹੈਗੀ ਹੈ ਪਰ ਆਪਾਂ ਟੁੱਟਿਆ ਨੀ ਕਹਿ ਸਕਦੇ ਉਹਨੂੰ 3234 ਦਾ ਕੀ ਸੀ ਮਾਨ ਸਾਹਿਬ ਦੀ ਗੱਡੀ ਦਾ 3234 ਨੰਬਰ ਸੀ ਉਹ ਮੋਟਰਸਾਈਕਲ ਜਿਹੜਾ ਮੈਂ 3234 ਲਿਆ ਦੇਖੋ ਮੇਰੇ 7 ਵਜੇ ਵੀਡ ਵੀ ਅੱਡੀ ਟੁੱਟੀ ਮੰਨ ਕੇ ਚਲੋ ਮੈਨੂੰ ਉਦੋਂ ਕਿਤੇ ਵੱਧ ਦੁੱਖ ਹੋਇਆ ਕਿਉਂਕਿ ਮੈਂ ਬਾਰੀ ਚ ਸਾਹਮਣੇ ਖੜਾ ਦੇਖ ਲਾਉਂਦਾ 3234 ਖੜਾ ਚਾਹੇ ਕਿ ਮੈਂ ਉੱਥੇ ਨੀ ਬੈਠ ਸਕਦੀ ਚਲੋ ਮਜਬੂਰੀ ਚ ਉਹ ਬੱਚਿਆਂ ਨੇ ਵੇਚਤਾ ਜਗ੍ਹਾ ਦੀ ਕਮੀ ਹੋਣ ਕਰਕੇ ਤਾਂ ਮੈਨੂੰ ਬਹੁਤ ਵੱਡਾ ਉਸ ਗੱਲ ਦਾ ਦੁੱਖ ਲੱਗਿਆ ਕਿ ਸਭ ਤੋਂ ਵੱਡਾ ਦੁੱਖ ਜਿਹੜਾ ਮੈਨੂੰ ਉਹ ਮੋਟਰਸਾਈਕਲ ਮੈਂ ਵੇਚ ਕੇ ਨੀ ਰਾਜੀ ਉਹ ਦੇਣਾ ਪੈ ਗਿਆ ਨੰਬਰ ਤੋਂ ਜਿਹੜਾ ਮੋਬਾਇਲ ਨੰਬਰ ਵੀ 3234 ਸੀ ਪੂਰਾ ਨੰਬਰ ਤਾਂ ਨਹੀਂ ਬੋਲੂਗਾ ਮਗਰ ਲਾਸਟ 3234 ਸੀ ਉਹ ਵੀ ਚਲੋ ਅਨੀਕੇਤ ਦੀ ਮੰਮੀ ਕੋਲ ਆ ਕਿ ਮੈਨੂੰ ਉਦੋਂ ਪਤਾ ਨਹੀਂ ਇਹਨਾਂ ਚੀਜ਼ਾਂ ਨੀ ਮੈਂ ਨੰਬਰ ਉਹਦੇ ਹੀ ਚਲਾਉਣ ਦਾ ਦੇਖੋ ਕਈ ਪੁਰਾਣਾ ਨੰਬਰ 717 ਚੱਲ ਰਿਹਾ ਸੀਗਾ ਠੀਕ ਨੀ ਬਹੁਤ ਬਹੁਤ ਸ਼ੁਕਰੀਆ ਭੀਮ ਜੀ ਸੋ ਵਾਕਈ ਗੱਲ ਸਹੀ ਹੈ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਹਿਸਾਸ ਦੇ ਨਾਲ ਸਾਡੇ ਨਾਲ ਜੁੜੀਆਂ ਹੁੰਦੀਆਂ ਨੇ ਸੋ ਬਿਲਕੁਲ ਜਿਵੇਂ ਭੀਮ ਜੀ ਨੇ ਕਿਹਾ ਕਈ ਵਾਰ ਅਫਸੋਸ ਵੀ ਹੁੰਦਾ ਸਾਡੇ ਨਾਲ ਮਾਂ ਆਂਟੀ ਜੁੜ ਗਏ ਨੇ
आओ चलदे हां जी मान आंटी जी वल देखदे हां। मान आंटी जी ने कड़ी कड़ी चीजा ने तोड़िया ने ते अज दिन तक उन्होंने नाल अफसोस चल रहा है। सो मान आंटी स्वागत प्रोग्राम च। हेलो हां बेटा गगन बहुत सोहना विषय तुहाडा बहुत अच्छा लग रहा है। शुक्रिया मेरे वालों से सारे श्रोतियां नु तुहानू बेटा बहुत बहुत प्यार करी सत श्री अकाल जी। ते मैं ते बेटा अपने जिंदगी की सच्चाई दसूंगी। मैं ते ओ कोई दिन गया नहीं हैगा जेडी मेरी क्रोकरी दे विच कदी चीज टुटी नहीं होगी। मैं ना सोची जा रही सी सारे साडे जेडे स्रोते आए ने किसी ने कोई गिलास कच दा नहीं बेटा हकीकत बिलकुल हकीकत दस रही हां। मैं ते सेट मगरों लियाउणी आ पहला ओहदे विच इक ता कप गिलास भन नहीं रहना ठीक है। ते फिर अगले देखो चीज नू मैं पहन कहने दुख नहीं होंदा तो पैसे भी लाके आने चीज लेके भी आने जो उस चीज का सामने चा हों लेके आने है ना। इस करके मैं मतलब मेरे तो जिंदगी यही चाहिए। मेरे तो ना मेरे भैन भरा कोई भी है ना मेरी खुद मगर इन ला भी वो भी डरती थी कहती ए हथ ना भांडे दे तो हम तोड़ दी क्या बात है। ऐसा डरते थे ना पता नहीं की पचाल आ जाए थोड़ा जा मेरी ना आदत थी बेटा भी जल्दी जल्दी काम करने दी है ना क्योंकि सर्फ लग्या हों भांडा तो तिलक तिलक जाता के इन टूटिया चलिए अगे तो नलके दिल्ली धोने से बटे पानी पा के धोने से थोड़े ना एक प्लास्टिक ने टोकरा तर हों मेरे ख्याल पता नहीं मैं किनिया पट्टिया बनती सी जो भी कोई गैसट ने आ जाना रोटियां तो वधिया खवा देनी पर भांडा जरूर तोड़ के मेरे हाथ से पट्टी जरूर होंगी। क्या बात है बेटा मेरी रही है जेडी जिंदगी दे विच भी शुरुआत भी मतलब जो आप जवान हुंदे उदो तो शुरुआत ही रही है। मेरी 62 साल की उम्र हो गया अज तक यही रिकॉर्ड है मेरा मतलब अज तक तुसी भांडे तोड़ जाने। हाँ हाँ मैं हूं भी बचते ने हूं भी मैं कह देने ये ना छेड़ी बस मम्मी होर कोई काम कर मेरे करप्टरी जो भी हर एक चीज का एक चीज नहीं तो पार्ट मिल जाएगा ठीक है क्योंकि दोबारा जाने तो नहीं मिलती। अच्छा नंबर एक भी मैं कोई छोटी होती थी पर हम उन्होंने चीजा भी वो चीज तो मेरे बहुत ही मतलब फेमस थी मैं बहुत ज्यादा होंगी है। मैं उदो ना पांचवी छेवीं चीजी ने दिखता छेवीं चीज सा ना मेला लगता हूं बहुत भारी ना मेले से गई हूं बच्चे का चूड़े चाड़िया का शौक हों उ इना तो कोई इना चीजें बाजार जाना नहीं मैं ना उदो जो बाजार गई ना उदो ना बिजली का चूड़ा मतलब चलिया सी बिजली का चूड़िया कहते छोटिया कुड़िया वास्ते वो चूड़िया होंगे सी इस करके मैं क्या ना वो जो मैं मुफ्त ना मेले तो मेरी मां ने बड़िया सोहनिया दवाइया लाल के रंग से उन्हें मैं सोने हथ पा के आ गई जो मैं आ गई पा के मेरा भरा मेरे तो बड़ा सी ना उन्हें मेरे को सिरा कोई खाने वाली चीज सी जो खाने खाने की तो मैं वो मैं तो खोदा सी वैसे अचानक टुटी है नी मैं कहनी जान बुझ के किया काम लेकिन पर वो मेरे अज तक नहीं पूछे उन्हें ना मेरिया जो कर लगे तो मेरी जूड़ी चूड़ी थी ना जी ढिड़ चीज सी मतलब ऐसा बटे नाल ही चढ़ती थी बटे नाल ही उतरती थी ना मैं भी जो मेरे पुराने मेरे जी जी कौन लगे मैं ज्यादा तेन लाऊंगी वो कहना सारी मतलब खिंची गई तो टुट गई मेनू लगता बेटा मेनू 60 साल हो गए मेला भी देख दिया मेरे देखे का कदे जो भी जानी हाँ पर वो चूड़ी नहीं मिली वो मेनू बहुत ज्यादा आंदी है। मेनू कई बार घर दे भी कह देंगे ने भी वो तो मेनू अज तक याद है भांडे भांडी है तेन कोई देखो कुछ चीजा जिड़िया साडे दिल च ना खास कहूंगी बहुत बहुत शुक्रिया मान आंटी बहुत वधिया लग्या बिजली दा चूड़ा। देखो आ भी एक नवा शब्द सुनने नूं मिलिया है ना मेनू लगदा वी तुसी उन्हां चूड़ियां दी गल कर रहे हो जिहड़ी एक स्प्रिंग दे रूप दे विच लंबा जा चूड़ा हुंदा सी सो पर मैनू ए नहीं पता सी वी की वाकई उन्हां बिजली दा चूड़ा कहंदे सी। जे किसी होर स्रोते नूं पता ते जरूर दस्यो कि भी भाई बिजली दा चूड़ा जिहड़ा उसे नूं कहंदे सी जिहड़ियां प्लास्टिक दीआं स्प्रिंग जिहड़ियां चूड़ियां हुंदीआं सी। सो इस वेले जगसीर जी दुबारा साडे नाल जुड़े ने पौने आसान। जगसीर जी स्वागत प्रोग्राम च। गगनदीप भैन जी सत श्री अकाल जी। जी सत श्री अकाल गगनदीप भैन जी। मैं पहला सुनने आया नहीं जुड़ सकता एक तो वीरपाल का भी भतीजा मुक गया सी एक्सीडेंट हो गए बहुत बुरा होया जगसीर जी। ते एक मासी का मुंडा सीगा ते ओह कनेडा दे विच रह गए ते ओह गंभीर विच मौत हो गई सी उहदी। हां भैन जी असी करके थोड़े नाल जुड़ नहीं सके सी 2 महीने। नहीं नहीं बिल्कुल जगसीर जी असी जिहड़ा तुहाडी मजबूरी नूं समझदे आं सो बिल्कुल अजिहे हालातां दे विच तां आपां वी नहीं कहांगे के जुड़िया जाना चाहिए क्योंकि जो मन
ਜਿਹੜਾ ਸ਼ਾਂਤ ਨਾ ਹੋਵੇ, ਘਰ ਦੇ ਵਿਚ ਪਰੇਸ਼ਾਨੀ ਹੋਵੇ ਜਾਂ ਅਜਿਹਾ ਕਹਿਰ ਟੁੱਟਿਆ ਹੋਵੇ, ਸੋ ਵਾਕਈ ਜਿਹੜਾ ਬਹੁਤ ਔਖਾ ਹੁੰਦਾ ਹੈ। ਸੋ ਆਪਾਂ ਸਾਰੇ ਦੁਆ ਕਰਦੇ ਹਾਂ ਕਿ ਬਿਲਕੁਲ ਜੀ ਆਤਮਾ ਨੂੰ ਸ਼ਾਂਤੀ ਜ਼ਰੂਰ ਮਿਲੇ ਜਿਹੜੀਆਂ ਰੂਹਾਂ ਤੁਹਾਡੇ ਪਰਿਵਾਰ ਦੇ ਵਿਚੋਂ ਵਿਛੋੜਾ ਦੇ ਗਈਆਂ ਨੇ। ਹਾਂਜੀ ਭੈਣ ਜੀ, ਇੱਕ ਨਾ ਸਾਡੇ ਕੋਲ ਹੁੰਦਾ ਸੀਗਾ ਕਾਟ ਤੇ 91 ਸਕੂਟਰ ਹੁੰਦਾ ਸੀਗਾ ਭੈਣ ਜੀ, ਵੈਸਪਾ। ਅੱਛਾ। ਤੇ ਉਹ ਭੈਣ ਜੀ ਜਦੋਂ ਸਾਡੇ ਨਾਲ ਵੋਟਾਂ ਚੱਲਦੀਆਂ ਸੀਗੀਆਂ ਤੇ ਮੈਨੂੰ ਕਹਿੰਦੇ ਵੀ ਕੋਈ ਗੱਲ ਨੀ, ਜਿੰਨੇ ਵੀ ਆਪਣੇ ਬੰਦੇ ਆਉਂਦੇ ਵੋਟਾਂ ਵਾਲੇ ਵੀ ਇਹਨਾਂ ਨੂੰ ਲੈ ਕੇ ਆਉਣਾ ਸਾਰਿਆਂ ਨੂੰ। ਤੇ ਉਹਨਾਂ ਨੂੰ ਲੈ ਕੇ ਆਉਣ ਲੱਗੇ ਭੈਣ ਜੀ, ਅਸੀਂ ਨਾ ਇੱਕ ਖਾਲੀ ਦੇ ਵਿਚ ਡਿੱਗ ਪਏ। ਅੱਛਾ। ਤੇ ਉਹ ਸਕੂਟਰ ਬਚਾਲਾ ਨੂੰ ਟੁੱਟ ਗਿਆ। ਅੱਛਾ। ਜੇ ਉਹ ਸਕੂਟਰ ਬਚਾਲਾ ਟੁੱਟਿਆ ਤੇ ਵੀਰਪਾਲ ਮੈਨੂੰ ਕਹਿੰਦੇ ਵੀ ਭਾਈ ਇਹ ਤੁਸੀਂ ਵੇਚੋ ਹੁਣ, ਵੀ ਇਹ ਆਪਣੇ ਕੰਮ ਦਾ ਨੀ ਰਿਹਾ। ਤੇ ਅੱਜ ਤੱਕ ਵੀ ਉਹ ਭੈਣ ਜੀ ਮੈਨੂੰ ਸਕੂਟਰ ਦੀ ਯਾਦਾਸ਼ਤ ਰਹੂਗੀ, ਮੈਂ ਉਹ ਸਕੂਟਰ ਤੇ ਸਿੱਖਿਆ ਹਨਾ, ਤੇ ਮੇਰੇ ਬੇਟੇ ਵੀ ਸਿੱਖੇ ਦੋਨੇ। ਮਤਲਬ ਵੀ ਉਹ ਚੀਜ਼ਾਂ ਜਿਹੜੀਆਂ ਦਿਲ ਦਿਮਾਗ ਚ ਨਹੀਂ ਜਾਂਦੀਆਂ, ਜਿਹੜੀਆਂ ਤੁਹਾਡੇ ਨਾਲ ਜੁੜੀਆਂ ਹੁੰਦੀਆਂ ਨੇ, ਜਿਨ੍ਹਾਂ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਬਹੁਤ ਕੀਮਤੀ ਲਮਹੇ ਜਿਹੜੇ ਆ ਬਿਤਾਏ ਹੁੰਦੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਜਗਸੀਰ ਜੀ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ। ਹੁਣ ਆਪਾਂ ਚੱਲਦੇ ਹਾਂ ਬਹੁਤ ਸਾਰੇ ਸੁਨੇਹਿਆਂ ਦੇ ਵੱਲ ਜਿਹੜੇ ਮੇਰੇ ਕੋਲ ਢੇਰਾਂ ਢੇਰਾਂ ਦੇ ਰੂਪ ਦੇ ਵਿਚ ਪਹੁੰਚੇ ਹੋਏ ਨੇ। ਮਨਜੀਤ ਜੀ ਇਟਲੀ ਤੋਂ, ਸੋ ਮਨਜੀਤ ਜੀ ਤੁਹਾਡੀ ਮਿਸ ਕਾਲ ਵੀ ਸ਼ੋ ਆਈ ਸੀ, ਦੁਬਾਰਾ ਪ੍ਰੋਗਰਾਮ ਦੇ ਵਿਚ ਜੇ ਤੁਸੀਂ ਜੁੜਨਾ ਚਾਹੁੰਦੇ ਹੋ ਤੇ ਬਿਲਕੁਲ ਜੀ ਆਪਣੇ ਵਿਚਾਰ ਦੱਸ ਸਕਦੇ ਹੋ। ਸੋ ਕਿਹੜੀ ਅਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਚ ਤੁਹਾਡੇ ਤੋਂ ਟੁੱਟੀ ਹੋਈ ਤੇ ਅੱਜ ਵੀ ਦਿਲ ਦਿਮਾਗ ਦੇ ਵਿਚ ਘੁੰਮ ਰਹੀ ਹੋਵੇ। ਸੋ ਪ੍ਰੋਗਰਾਮ ਦੇ ਵਿਚ ਮੈਨੂੰ ਪਤਾ ਲੱਗਿਆ ਕਿ ਵੀ ਅੱਜ ਮੈਂ ਆਪਣਾ ਫੋਨ ਨੰਬਰ ਜਿਹੜਾ ਨਹੀਂ ਸਾਂਝਾ ਕੀਤਾ, ਮੇਰੇ ਕੋਲ ਸੁਨੇਹੇ ਪਹੁੰਚ ਰਹੇ ਨੇ ਤੁਹਾਡੇ। ਸੋ ਬਿਲਕੁਲ ਫੋਨ ਨੰਬਰ ਆਪਾਂ ਹੁਣ ਸਾਂਝਾ ਕਰ ਦਿੰਦੇ ਹਾਂ, 10 ਮਿੰਟ ਪਏ ਹਲੇ, +91 ਲਗਾ ਕੇ 7626982391 ਨੰਬਰ ਡਾਇਲ ਕਰ ਲਓ ਤੇ ਆ ਜਾਓ ਜੀ ਇਸ ਮੰਚ ਤੇ ਸਾਡੇ ਨਾਲ ਪਾਓ ਵਿਚਾਰਾਂ ਦੀ ਸਾਂਝ। ਸੋ ਜਗਦੀਪ ਗਿੱਲ ਪੱਤੀ ਤੋਂ ਪ੍ਰੋਗਰਾਮ ਦੇ ਨਾਲ ਨੇ, ਗਗਨ ਜੀ ਸਤਿ ਸ੍ਰੀ ਅਕਾਲ, ਪ੍ਰੋਗਰਾਮ ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ। ਜਸਪਾਲ ਸਿੰਘ ਨੱਡਾ ਜੀ ਜਿਹੜੇ ਬੇਬੇ ਨਾਨਕੀ ਮਾਰਕੀਟ ਸੁਲਤਾਨਪੁਰ ਲੋਧੀ ਤੋਂ ਹਮੇਸ਼ਾ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਅੱਜ ਵੀ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਤਮਾਮ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਵੀ ਬੁਲਾ ਰਹੇ ਨੇ, ਕਹਿੰਦੇ ਜੀ ਪ੍ਰੋਗਰਾਮ ਬਹੁਤ ਵਧੀਆ, ਸ਼ੁਕਰੀਆ। ਸੁਖਵਿੰਦਰ ਸਿੰਘ ਸੁੱਖਾ ਜੀ ਜਿਹੜੇ ਆ ਬਿਲਕੁਲ ਜੀ ਬਠਿੰਡਾ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਸਤਿ ਸ੍ਰੀ ਅਕਾਲ। ਗਗਨਦੀਪ ਕੌਰ ਜੀ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ, ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ। ਸੋ ਤੁਸੀਂ ਵੀ ਆਪਣੀਆਂ ਗੱਲਾਂ ਸਾਂਝੀਆਂ ਕਰ ਸਕਦੇ ਹੋ, ਕਿਹੜੀ ਕਿਹੜੀਆਂ ਚੀਜ਼ਾਂ ਤੋੜੀਆਂ ਨੇ। ਤੇ ਰਾਮ ਸਿੰਘ ਜੀ ਫੁੱਲੋ ਮਿੱਠੀ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ, ਸਤਿ ਸ੍ਰੀ ਅਕਾਲ। ਗਗਨਦੀਪ ਭੈਣ ਜੀ ਖੂਬਸੂਰਤ ਵਿਸ਼ੇ ਤੇ ਸਾਰਿਆਂ ਦੀਆਂ ਗੱਲਾਂ ਯਾਦਾਂ ਸੁਣ ਕੇ ਆਨੰਦ ਆ ਗਿਆ, ਹਾਸੀਆਂ ਵੀ ਆਈਆਂ ਤੇ ਬਹੁਤ ਵਧੀਆ ਪ੍ਰੋਗਰਾਮ ਰਿਹਾ। ਅੱਛਾ ਤੁਸੀਂ ਤਾਂ ਦੱਸੋ ਵੀ ਕਿਹੜੀ ਕਿਹੜੀਆਂ ਚੀਜ਼ਾਂ ਤੋੜੀਆਂ ਨੇ। ਇੱਕ ਚੀਜ਼ ਤਾਂ ਮੈਨੂੰ ਪਤਾ, ਮਸ਼ੀਨ ਦੀਆਂ ਸੂਈਆਂ ਤੇ ਤੁਹਾਡੇ ਤੋਂ ਬਹੁਤ ਟੁੱਟੀਆਂ ਹੋਣੀਆਂ ਨੇ। ਅੱਛਾ ਫਿਰ ਕੋਈ ਹੋਰ ਕਹਾਣੀ ਹੋਏ ਤੇ ਜ਼ਰੂਰ ਕਾਲ ਦੇ ਜ਼ਰੀਏ ਆ ਕੇ ਸਾਂਝੀ ਕਰ ਸਕਦੇ ਹੋ। ਸੋ ਰਾਮਜੀਤ ਖੰਗੜਾ ਜੀ ਪ੍ਰੋਗਰਾਮ ਦੇ ਨਾਲ, ਗਗਨ ਜੀ ਸਤਿ ਸ੍ਰੀ ਅਕਾਲ। ਅੱਜ ਦਾ ਵਿਚਾਰ, ਦੁਨੀਆਂ ਦਾ ਸਭ ਤੋਂ ਵਧੀਆ ਤੋਹਫਾ ਵਕਤ ਹੁੰਦਾ ਹੈ, ਕਿਉਂਕਿ ਜਦੋਂ ਆਪ ਕਿਸੇ ਨੂੰ ਆਪਣਾ ਵਕਤ ਦਿੰਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਦਾ ਉਹ ਪਲ ਦਿੰਦੇ ਹੋ ਜੋ ਕਦੇ ਪਰਤ ਕੇ ਵਾਪਸ ਨਹੀਂ ਆਉਂਦਾ। ਬਹੁਤ ਵਧੀਆ ਗੱਲਬਾਤ ਦਵਿੰਦਰ ਕੌਰ ਜੀ ਦੀ, ਨਾਈਸ ਟੌਪਿਕ, ਸਾਰਿਆਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਸ਼ੁਕਰੀਆ। ਤੇ ਲੋ ਜੀ ਗੁਰਜੀਤ ਸਿੰਘ ਜੀ ਬਠਿੰਡਾ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ ਕਾਲ ਦੇ ਜ਼ਰੀਏ। ਸੋ ਤੁਹਾਡੇ ਸੁਨੇਹਿਆਂ ਵੱਲ ਆਪਾਂ ਆਉਂਦੇ ਹਾਂ, ਪਰ ਆਪਾਂ ਪਹਿਲਾਂ ਗੁਰਜੀਤ ਜੀ ਨਾਲ ਸਾਂਝ ਪਾ ਲਈਏ, ਵੇਖੀਏ ਵੀ ਗੁਰਜੀਤ ਜੀ ਕਿਹੜੀਆਂ ਚੀਜ਼ਾਂ ਦੀ ਗੱਲ ਕਰਨਗੇ ਜਿਹੜੀਆਂ ਇਹਨਾਂ ਤੋਂ ਟੁੱਟੀਆਂ ਨੇ। ਸੋ ਸਵਾਗਤ ਗੁਰਜੀਤ ਜੀ ਪ੍ਰੋਗਰਾਮ ਚ। ਹੈਲੋ। ਹਾਂਜੀ ਗੁਰਜੀਤ ਜੀ ਬਹੁਤ ਬਹੁਤ ਸਵਾਗਤ। ਹੈਲੋ ਗੁਰਜੀਤ ਜੀ ਦੀ ਕਾਲ ਜਿਹੜੀ ਕਨੈਕਟ ਹੋ ਚੁੱਕੀ ਹੈ ਜੀ, ਆਵਾਜ਼ ਸਾਡੇ ਕੋਲ ਨਹੀਂ ਪਹੁੰਚਦੀ ਹੈ। ਖੈਰ ਜਦੋਂ ਵੀ ਆਵਾਜ਼ ਪਹੁੰਚੂਗੀ ਤੇ ਆਪਾਂ ਜ਼ਰੂਰ ਸਾਂਝ ਬਣਾਵਾਂਗੇ। ਮੈਨੂੰ ਲੱਗਦਾ ਵੀ ਕੰਮ ਕਾਰ ਤੇ ਨੇ, ਤਾਂ ਬੜੀਆਂ ਸਾਰੀਆਂ ਆਵਾਜ਼ਾਂ ਆ ਰਹੀਆਂ ਨੇ। ਸੋ ਕੋਈ ਗੱਲ ਨੀ, ਆਪਾਂ ਥੋੜਾ ਰੁਕ ਕੇ ਗੁਰਜੀਤ ਜੀ ਦੇ ਨਾਲ ਸਾਂਝ ਬਣਾਉਣੇ ਆ। ਸੋ ਗੁਰਜੀਤ ਜੀ ਤੁਹਾਡੀ ਆਵਾਜ਼ ਨੀ ਹੁਣ ਮੇਰੇ ਕੋਲ ਆਈ, ਇਸ ਲਈ ਮੈਨੂੰ ਕਾਲ ਜਿਹੜੀ ਆ ਡਿਸਕਨੈਕਟ ਕਰਨੀ ਪਈ ਹੈ। ਫਿਲਹਾਲ ਮੈਸੇਜ ਜਿਹੜੇ ਆ ਉਹਨਾਂ ਦੇ ਨਾਲ ਚੱਲਦੇ ਆ। ਰਿਸ਼ਪਾਲ ਜੀ ਲੰਡਨ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ, ਸਤਿ ਸ੍ਰੀ ਅਕਾਲ ਗਗਨ ਜੀ। ਹਾਜ਼ਰੀ ਕਬੂਲ ਕਰੋ। ਸੁਰਜੀਤ ਜੀ ਦੇ ਨੁਕਸਾਨ ਬਾਰੇ ਸੁਣ ਕੇ ਬਹੁਤ ਦੁੱਖ ਹੋਇਆ। ਸੋ ਬਿਲਕੁਲ ਜੀ, ਤੇ ਨਾਲ ਨਾਲ ਗੁਰਦੀਪ ਜੀ ਪਿੰਡ ਡਾਲਾ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ, ਤੇ ਨਾਲ ਨਾਲ ਜਗਸੀਰ ਜੀ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਮੈਸੇਜ ਭੇਜਿਆ ਗਿਆ। ਸਤਿ ਸ੍ਰੀ ਅਕਾਲ ਗਗਨ ਜੀ, ਜਗਸੀਰ ਜੱਗੀ, ਗੁਰਦੀਪ ਸੋਤਾ, ਸ਼ਗਨਪ੍ਰੀਤ ਸੋਤਾ, ਲਖਵਿੰਦਰ ਸੋਤਾ, ਦਵਿੰਦਰ ਸੋਤਾ, ਪਿੰਡ ਚੱਕ ਬਖਤੂ ਟਿੱਬੀਆਂ ਬਸੀ ਜ਼ਿਲ੍ਹਾ ਬਠਿੰਡਾ ਤੋਂ, ਤੇ ਇਸ ਰੋਤੇ ਸਾਡੇ ਨਾਲ ਨੇ ਜੀ। ਔਰ ਨਾਲ ਨਾਲ ਨੇ ਸਾਡੇ ਜਸਵਿੰਦਰ ਜੀ ਵਿਨੀਬੈਗ ਤੋਂ। ਜਸਵਿੰਦਰ ਜੀ ਨੇ ਟੁੱਟੀ ਹੋਈ ਕਾਰ ਦੀਆਂ ਫੋਟੋਆਂ ਨਾਲ ਟਰੈਕਟਰ, ਬਿਲਕੁਲ ਜੀ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਸਾਰੀਆਂ ਭੇਜਤੀਆਂ ਨੇ। ਸੋ ਵਾਕਈ ਜਸਵਿੰਦਰ ਜੀ ਕਾਰ ਦਾ ਤੇ ਕਾਫੀ ਨੁਕਸਾਨ ਹੋ ਗਿਆ ਸੀ, ਸੋ ਫੋਟੋ ਦੇ ਵਿਚ ਦਿਖ ਰਿਹਾ। ਤੇ ਹਰਜਿੰਦਰ ਚਿੰਦਰ ਜੀ ਪੱਤੀ ਸੁਖੂ ਤੋਂ ਸਾਡੇ ਨਾਲ ਜੁੜੇ ਨੇ, ਕਿਹਾ ਵਾਤਾ ਵਿਆਹ ਦੀ ਇਕ ਨਿਸ਼ਾਨੀ 1985 ਮਾਡਲ ਦੀ ਘੜੀ ਜਿਹੜੀ ਹੈ ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਹੈ, ਬੜੀ ਸੋਹਣੀ ਘੜੀ ਹੈ ਜੀ। ਔਰ ਨਾਲ ਨਾਲ ਇਕ ਸਰੋਤੇ ਵੀ ਆ ਗਏ ਨੇ, 213 ਲਾਸਟ ਨੰਬਰ ਹੈ, ਔਰ ਮੈਸੇਜ ਇਹਨਾਂ ਦਾ ਜ਼ਰੂਰ ਪੜੀਏ ਜੀ। ਕਹਿੰਦੇ ਜਦੋਂ ਟੁੱਟ ਜਾਂਦੇ ਵਿਸ਼ਵਾਸ, ਮੁੜ ਕੇ ਗੱਲ ਨਹੀਂ ਬਣਦੀ, ਉਹ ਦੂਰ ਰਹੇ ਜਾਂ ਪਾਸ, ਮੁੜ ਕੇ ਗੱਲ ਨਹੀਂ
किसे चेहरे दा नुकाब उतर दा जद मेरे यारा पावे सोने लख लिबास मुड़के गल नहीं बनदी एक वारी नजरों गिरया उठे ना उमर सारी किन्ना भी होवे हो खास मुड़के गल नहीं बनदी सदा ही रहन रड़क दे जो हुंदे फट जुबाना दे किन्नी कोले मिठास मुड़के गल नहीं बनदी किन्नी कोले मिठास मुड़के गल नहीं बनदी। क्या बात है हरजिंदर जी, वाकई बहुत सोहना शेर। और हरमेल जी एडवोकेट बठिंडा तो प्रोग्राम दे नाल जुड़ गए ने। सत श्री अकाल गगन भैन जी। सो बिल्कुल जी सत श्री अकाल तुहानू भी, और बिंदर कौर भैन जी भी आ गए साडे नाल, ते पर एक कॉलर होर ने उन्हां नाल साझ मनाने। स्वागत जी प्रोग्राम च। सत श्री अकाल गगन जी। जी सत श्री अकाल, बहुत बहुत स्वागत। कौन बोल दे हो? रिंकू बोल दे छठी भाई तो जी। क्या बात है रिंकू जी, इन्ने दिन किथे गवाचे सी, पहले तो ये दसो। बस दिल टुटिया वा सीगा, मैं कहा जोड़ ही दईए। शुक्र है, शुक्र है जुड़ गया। हुण इन्हें तो फैवी कोल नाल जोड़े है कि गूंद गंज जी लाके जोड़ गया? नहीं नहीं नहीं, बस बस उड़िया गल्ला नहीं जोड़ लई रही। फैवी कोल तो फिर जुड़ गया, फिर तो ना पता ही नहीं जाना। क्या बात है, मतलब टंके टुंके लाके जोड़े हो ताकि दोबारा टूटे ना। कोशिश करांगे जिहड़े भी सरोते साडे नाल प्रोग्राम च जुड़न दी कोशिश करनगे। जे उन्हां दा नंबर नहीं लगूगा तो कोई नहीं, आपां डायल बैक करके उन्हां नाल सांझ बना लिया करांगे। पर हां, तुसीं कॉल करके सानूं दसना कि तुसीं प्रोग्राम नाल जुड़ना चाहुंदे हो। बस दिल तो कहते होंगे इन बारी टुटिया भी ओनू जोड़ के, जिम्मे कहते होंगे ना जेडे तो होंगे नैगेटिव वाले उस हिसाब ना लेंगे पॉजिटिव वाले उस जिम्मे कहते कई तो टुटिया वंगा नू सैट देंगे कई टुटिया वंगा नू जोड़ के गुलदस्ता बना के सामने रख लेंगे जिन्ने मेरी दिल टुटिया उस चीज नू बस गुलदस्ते वांगे सामने सजा के बागो बाग। क्या बात है। और इनको हाँ सब तो सोनी उदाहरण टूटिया चीजा की चंडीगढ़ है साडे कोल रॉक गार्डन। हाँ जी हाँ, बिल्कुल बिल्कुल बिल्कुल, कहते हैं किसी भी चीज निराशा नहीं होंगी, एक माइनस प्लस प्वाइंट भी होंगे अपना दिमाग बिल्कुल करना। हाँ, ते एक चीज हैगी है भी, हाँ मैं तो गल शेयर करनी क्योंकि ज्यादा गल ज्यादा हो जानी है भी मेरे दोस्त ने एक बारी ना क्या मैं 10 रुपए के नोट चाहिए है दोस्त ने कहता आप कोई गल नी आप लिया दिने कोई गल नी पचपन ते जिम्मे मैं 6-7 साल का सीगा मैं 10-10 रुपए जिम्मे छोटे छोटे होंगे दिखे सी मैं जिथे मेरी शॉप है उथे एक बजुर्ग होंगे कहने होंगे जेडे नवे नवे नोट होंगे झग करके नोट होंगे नवे नोट होंगे जिम्मे कोई मेरा दादा जी मेरे नोट देंदे होंगे मान लो 10-10 एक फ्रेश नोट जमा जिम्मे ताजे ताजे कटे मेन देंदे होंगे मेरे को 40-50 नोट सके करके मेरे जोड़े देते बाद जो मैं पता लगे भी हम इस हिसाब न इतने वरते फिर थोड़े चार बाद मैं यार तू इन्ने साल जोड़ी बैठा सी तू एक गल कही जी देते ओदू बाद मेरा दिल निराश हो गया टुट गया हां रे तू इनी कीमती चीज देती फिर मैं सोचा यार मैं जी ए कीमती चीज देती जेरा मेरा दोस्त सी भी खास ही सीगा फिर उस पॉइंट ना सोचा मैं कोई गल नी फिर की है क्योंकि उन्हें नोटा के नाल होर भी नोट सके जिम्मे 1 रुपए का होया 2 का होया 5 का होया जो होर भी है उन्होंने देखना मैं ए लगता बी उन्होंने दोस्त है कोई गल नहीं निराश होने की कोई गल नहीं मैं इस चीज फील तो खुश महसूस करता क्योंकि दोस्ती मेरी हले भी कामयाब है चीज नहीं गल तो कुछ भी नहीं लगा होंगे चीज टुट जे जा कोई हुई पर हां मुंह पै जाता कोई भी चीज बाकी जानी तो कोई भी चीज नाल नहीं गई बस एक सुकून होंगे भी अपने सामने उसनु देख लिया बस आनंद मान लिया आनंद मान लिया। क्या बात है रिंकू जी, बहुत वधिया लग्या तुहाडे झग वाले नोटा की कहानी सुन के। सो सची गल है झग वाले नोट हर एक नु संभालन दा शौक हुंदा, जदों नवा जा नोट होवे तुहाडी जेब दे विच उहनू खर्चण नु भी जी नहीं करदा। पता की गल है जिवें हुण पहला 1000 दा नोट हुंदा सी जो नोटबंदी हुई आ ओदी एड्डा वड्डा हुंदा सीगा जिवें कहिंदे हुंदे तगड़े बंदे दा हत्थ हुंदा हत्थ च फड़ के फील हुंदा हुण 2000 दा नोट होवे ऐ लगदा यार की है इह 500 दा नोट कोई की है नोट होंगे मान लो भी 15-20 साल पहले 25 साल पहले जो नोट होंगे अज भी अंज कढ़ के
टाइम नु समाप्त करके जा रहे हो तो बहुत बहुत शुक्रिया प्रोग्राम दे नाल जुड़न दे लई सांझ बनाउन दे लई ते अपने कोल बचे एक मिंट दे विच मैं फटाफट तुहाडे मैसेज पढ़दा जिंदर सिंह मांगड़ जी कैलिफोर्निया तो प्रोग्राम दे नाल गगन जी बहुत सोहना प्रोग्राम शुक्रिया गुरदेव सिंह अच्छा जी प्रोग्राम दे नाल ने जी शुक्रिया मनजीत जी मुकेरिया कैलिफोर्निया तो राणा जी एल जी जेड़े प्रोग्राम दे नाल ने जी बहुत खूबसूरत प्रोग्राम शुक्रिया राकेश जी पर ऑस्ट्रेलिया तो प्रोग्राम दे नाल इंद्रजीत जी थाईलैंड बैंकॉक तो गगन जी हमेशा की तरह बहुत सोहना प्रोग्राम शुक्रिया तारा चंद जी रायपुर तो कीमती चीजा कहते बहुत सोहना विशा ते सरवीन कटारिया पोती निबत मेहरा दोता नितिश मेहरा दोता हर रायपुर तो इन्हां दे नाल ने जी और नाल नाल जरनैल जी वालों भी बहुत सारे साडे कोल मैसेजेस पहुंचे हुए प्रोग्राम नूं दिल भेजे है जी क्या बात है दविंदर कौर धालीवाल जी वालों बड़े सोहने प्यारे बुके फुलां दे पहुंच गए ने शुक्रिया ते अवतार जी देहरादून उत्तराखंड तो प्रोग्राम नु पसंद कर रहे ने विक्रम जी ऑस्ट्रेलिया तो सत श्री अकाल गगन जी सुन रहे हैं प्रोग्राम नु कहंदे ग्रीन टी बना ली है जी हुण नाल नाल चलांगे ट्रक नाल नाल ग्रीन टी ते नाल नाल तुहाडा शो फुल एंजॉय क्या बात है मैनू लगदा हुण ते चाह भी समाप्त हो गई होनी है क्योंकि अपना शो भी हो गया समाप्त सो बहुत वधिया लग्या विक्रम जी तुसीं इस प्रोग्राम दे नाल चले हैप्पी जी बेलजियम तो प्रोग्राम दे नाल बगीचा ब्राज जी इटली तो प्रोग्राम दे नाल ते तुहाडा सारयां दा बहुत बहुत शुक्रिया मनप्रीत जी पिंड वांदर तो पहुंच ही गए ते बहुत बहुत शुक्रिया हुण मैं चाहूंगी तुहाडे सारयां तों इजाजत क्योंकि प्रोग्राम दा समा हो गया समाप्त ते दिओ फिर गगनदीप नूं इजाजत यूट्यूब दा लिंक तुहाडे कोल जदों पहुंचे देना कृपा करके कमेंट कर दया करो लाइक कर दया करो शेयर भी कर दया करो अपने प्रोग्राम नूं जे वाकई तुहानूं चंगा लगदा ते प्रोग्राम संबंधी फीडबैक भी दे दया करो हुण दिओ गगनदीप नूं इजाजत जुड़े रहो रेडियो चन परदेसी दे नाल।